तौबा मेरे अल्लाह मेरी बहु तौबा ओए होए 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 आए सावन बदरू ता जेड़ा है ना बंदे दी तबाही लाई खलोता है ओ मेरी धी जरी पानी दी साटला सारा उरा घट्टा मेरे मुंह ते पई पैनी है वड्डी सारियां कोई आपे वेख ले कर बंदा बैठा कोई अंदरू पखा चा के चे दे काई छब्बी दे चे जरी हवा दी चल तेरी पखी आई ओदी डंडी टूटी पई है ते अपने छाबियां दूसरियां ने प्लास कर दिया ते है कोई नहीं काई बला देनी है मैं सेठ ते मरदी पईयां खुदा कुंजोस भाई इस औरत जेड़ा है ना इस छोर मेनू किसे पासे ते किसे किदू चंद चाड़ के खलोवना है ना मेनू ते आप नु इंज लगदा पे है दस जबान ना खोली कर चुप कर रही कर तू अम्मी दास का तो जानते नहीं हूँ मैं की कर दी क्या होया बरजाई तो किधर गई यहाँ बरजाई यहाँ भांडे धोन दी वधी आमू किधर भांडे धो मैंने गई नलके तो धोते हैं बैग और लाया खबाला ये भांडे धोते हो ये दम्मी दाओ के रखे हैं जेड़े हुए चाह के ते जामना होवी किधर ही किधर होमना होवी तो जा भांडे चाह लेनी है ते लाए के टोर पम नहीं है बहाना बन जावे केड़ा बंदा आया भांडा धोते हो धोते हो अम्मी मैं भांडे नहीं वेख तो सही मरजाई मैं धोते न मैं के मक्खियां सारियां उत्ते बांधी है ना ते गई किदे आ तू किदा ही कोई नहीं गई नलके ते गई है बस कर काई ना नलके ते मैं दो बारी तो उठू लगी ते जाती मारी है ओ गवा साबुन अपना खत्म आई तो गवाड़नी कोल साबुन लाए गए लमण गई गवाड़नी कोल साबुन आज लैन गई है कल का शहर लैन वन्नी है ना क्या खुदा चट करे ते केडी सोहनी शक्ल है ते एडी बैड़ी ते एडी कड़मी आ जा किदे सट्टे हो जाई ने आइदो वे को धम्मी चा के निकलिया भांडे होन भांडे दा बहाना बना के आई खलोती ते अभी भांडे धोवण गई है ओ गली सट्टे हो जाए जा कुछ देख्या करो बाय जा फुको अमन भांडे अंदर रखा पर लाए जा कुछ देख्या कर तू भी बाव बर्तन धोंदी वदिया में साबुन अपने घर को नहीं गवाड़नी ने घरों लाया फैशन करें दी किसे गैर मर्द नु पता ना लगे पर तैनू कै सिखावना है मेरी धी वेदी पई है मजा ला जा काशे मुंह ते ला जावे ए मैं तरबियत दित्ती है पानी पीवा चा प्यो नु या मुंह वल वेदी खलोते तेनू मैं आदी पई आ तेरी बहन दे हाथ ठीक नौ है ना ए आ तेरी धी दा भी माहौल खराब करेंदी पई है तो उसले खलोवना जेले गल किसे कद्दी लग गई कोई नु एनु समझाइंदा पया ते कोई नु एनु मत दे मैं की समझा तू समझावना तू समझा मैं क्यों समझावा जट नु आखन भाई ओ बेईमान भर जाई गोडे हट दित्ती खली है मैनू केड़ी लोड़ कदी तेरे नाल लड़या हाल जा कदी तेरे नाल लड़या भाई एनु आप समझा ए कोई नु खलोउ ते किसे पासे ला के खलो सिया उदा जदा इज्जत दिया धजियां उड़ जावनी ना उदा इज्जत मेले भी नु मिली मने हां तमाशा बणया खला बस ले जा ना कोई बड़ा बल्ब दी पई है अड्डे ते मैं होण आया अड्डे तंदूरा जवे नु मैं लिका के दित्ता ते पेटियां दी चादर हैं बतैनू पता मैं छोर वास्ते वदियां हर शा बणैंदी ते क्यों नहीं सुकीता हुण तक क्यों नहीं सुकंदूरा कड्या साध के यो तो पूछो उस चा और आ में ना मानूर हो जी भाई और आ में ना कोई थोड़ी जी है ना इनु हाथ थे चरक ते वागा वाग नु हाथ गा जी भाई एक मिनट दासो एक ए जड़ी बैठी है ए तेरी की लगदी है तू मने यो आज दास भाव भर जाई है मेरी भर जाई है ना ए तेरी मां ही है
ਪਰਜਾਈ ਵੀ ਤੇਰੀ ਮਾਂ ਹੀ ਹੈ। ਇੰਜ ਵੇੜੇ ਕੀਤੇ ਨੇ ਦੁੱਧ ਚਵੀਟ ਤੇ ਮੁੜ ਦੁੱਧ ਪਾ ਲਾ ਮਜਾ ਲੈ ਜੇ ਦੁੱਧ ਮਹਿਲਾ ਹੋ ਜਾਵੇ। ਲੋਕਾਂ ਦੀਆਂ ਇੰਜ ਦੀਆਂ ਭੈਣਾਂ ਘਰ ਕੀਤੇ ਤੇ ਇਸ ਮਹੱਲਾ ਰਾਜ਼ੀ ਰੱਖੇ ਹੋਇਆ ਸਾਰਾ, ਕੋਈ ਰੁੱਸੇ ਨਹੀਂ ਇਹਦੇ ਨਾਲ, ਇਹਦੇ ਹੁਸਨ ਦੀਆਂ ਤਾਰੀਫਾਂ ਆਉਂਦੀਆਂ ਰਹੇ। ਕੀ ਕਰੂੰ ਮੈਂ ਛੋਰੇ? ਅੱਛਾ ਛੋੜ ਪਰਾਂ ਭਰਜਾਈ, ਕੱਪੜੇ ਪਹਿਨ ਧੋਣ ਵਾਲੇ ਧੋ ਲੈਂਦੀ, ਮੈਂ ਲੱਕੜੀ ਬਾਲ ਲਵਾਂ। ਵੇਖੀ ਜਿਹੜਾ ਬਾਹਰ ਬਾਹਰ ਦਾ ਹੈ ਨਾ ਹਵੇਲੀ ਚ ਬਾਹਰ, ਉਹ ਇਸ ਕਰਨਾ ਹੈ। ਘਰ ਦੇ ਸਾਰੇ ਛੇਰ ਕਰਨੇ, ਬਾਰ ਬਾਰ ਦਾ ਇਸ ਕਰਨਾ, ਇਹਦੇ ਲੱਗ ਜਾਂਦੇ। ਮੈਂ ਆਪੇ ਬੰਨ ਲਈ ਦਾ ਲੱਕੜੀ, ਮੈਂ ਲੱਕੜੀ ਵੀ ਤੁਹਾਨੂੰ ਆਣ ਦੇਣਾ। ਅੰਦਰ ਗੋਭੀ ਆਲੂ ਆਇਆ ਪਿਆ ਨੇ, ਉਹ ਕੱਟੋ ਤੇ ਬਹਿ ਕੇ ਬਣਾਓ। ਠੀਕ, ਇਹਦਾ ਕੋਈ ਸਵਾਂਜ ਲਾ। ਅੱਛਾ ਇਹਦਾ ਸਵਾਂਜ ਲਾਵਾਂ? ਧੀ ਦਾ ਕੋਈ ਨਾ ਕਰਾਂ, ਜਵਾਨ ਧੀ ਮੇਰੀ ਬੂਹੇ ਤੇ ਬੈਠੀ ਏ, ਉਹ ਇਹ ਤਾਂ ਸਾਰਾ ਮੱਲਾ ਰਾਜ਼ੀ ਕੀਤੀ ਖਲੀ ਅਗੂ ਦੀਨ ਮੈਂ ਜੇ ਕਰ ਬਾਵਾਂ। ਹੁਣ ਨਾ ਕੀਤੀ ਕਰ, ਨਾ ਕੀਤੀ ਕਰ, ਨਾ ਕੀਤੀ ਕਰ, ਤੇਰੇ ਤਾਂ ਮੈਂ ਨਾ ਚਾਲੇ ਬਾਲੇ ਵੇਖ ਕੇ ਹੀਰਾਣ ਆ ਭੈਣ ਨੂੰ ਸ਼ਿਸ਼ਕ ਰਹਿੰਦਾ। ਸੁਣੋ ਲਗ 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 ਰ ਅਈ ਤੋ ਕੀਤਾ ਹੋਇਆ ਅੱਜ ਕਦਾਂ ਸ਼ਿਸ਼ਕਾ ਰਿਹਾ ਹੈ? ਹੋਰ ਕੀ ਕਰੇਂਦਾ ਪਿਆ ਮੇਰੇ ਨੱਕ ਵੱਜੇ? ਹੋਰ ਕੀ ਕਰੇਂਦਾ ਪਿਆ? ਇੰਜ ਨਾ ਮੇਰੇ ਨੱਕ ਵੱਜੇ, ਮੈਨੂੰ ਇਹ ਤਾਂ ਦੱਸ ਤੇਰਾ ਜਿਹਾ ਵਿਰਾ ਹੁੰਦੇ ਨੇ ਉਹਨੂੰ ਸਾਧ ਕੇ ਪੈਦਾ ਕਿਉਂ ਨੂੰ ਇਹਦੇ ਆਖੇ ਲੱਗਦੀ ਮਾਰ ਉਹਦੇ ਮੂੰਹ ਉੱਤੇ ਅਲੁੱਥਾ ਉਹਨੂੰ ਪਤਾ ਲੱਗੇ ਕਿ ਮੈਂ ਕੀ ਕਰੇਂਦੀ ਪਈ ਆ ਤੇ ਕੀ ਨਾ ਕਰੇਂਦੀ ਪਈ। ਹੁਣ ਮੈਂ ਮਰੇਂਦਾ ਸੋਹਣਾ ਲੱਗਦਾ ਜਵਾਨ ਭੈਣ ਬੰਦੇ ਆਖਦੇ ਨੇ ਮੁੜ ਕੇ ਤੂੰ ਨਾ ਪੀ, ਤੈਨੂੰ ਉਹ ਅਲੁੱਥਾ ਜ਼ਰੂਰ ਮਰੇ ਸੀ ਤੇ ਇੱਥੋਂ ਕੋਈ ਨਹੀਂ ਵਗਣਾ, ਤੈਨੂੰ ਉਹ ਮਰੇ ਸੀ, ਪਰੇਸ਼ਾਨ ਨਾ ਹੋ ਤੇ ਬਹੁ ਜਲਦ ਲੱਗ ਸੀ ਆ, ਉਹਦਾ ਤੈਨੂੰ ਪਤਾ ਲੱਗ ਸੀ ਕਿ ਮੇਰੀ ਸਵਾਣੀ ਸੱਚੀ ਆ। ਮੇਰੀ ਧੀ ਨੂੰ ਫੋੜ, ਇਹਨੂੰ ਤੇ ਮੇਰੀ ਧੀ ਨੂੰ ਫੋੜ, ਮੇਰੀ ਧੀ ਦਾ ਜਿੱਥੇ ਸਵਾਜ ਲੱਗਦਾ ਮੇਰੀ ਧੀ ਦਾ ਕਰ, ਮੈਂ ਨਹੀਂ ਚਾਹੁੰਦੀ ਬਈ ਮੇਰੀ ਧੀ ਦੇ ਨਾਲ ਰਵੇ। ਓਏ ਹੁਣ ਆਂਦਾ ਤਾਂ ਪਿਆ, ਇਹਦਾ ਕਰ ਛੋੜੀਏ, ਇਹਦਾ ਕਰ ਛੋੜੀਏ। ਭੈਣ ਦੀ ਬੜੀ ਫਿਕਰ ਹੈ ਤੇ ਧੀ ਦੀ ਫਿਕਰ ਕਾਹ ਨੂੰ? ਉਹ ਧੀ ਦੀ ਵੀ ਹੈ ਉਹ ਮੈਂ, ਹਾਂ ਉਹ ਵੀ ਤਾਂ ਮੇਰੀ ਭੈਣ ਧੀ ਹੈ ਉਹ ਵੀ ਤਾਂ। ਅਲੱਗ ਬਣ ਜਾ, ਸ਼ੇਰਾ ਦਿਰਖਾਣ ਆਇਆ ਆ ਸੱਦਣ, ਜਾ ਗੱਲ ਸੁਣਾ। ਪਤਾ ਜਿਹੜੀ, ਹਾਂ ਜੋ ਵੀ ਗੱਲ, ਘਰ ਹੀ ਸਾਤੇ ਨਾ ਬਾਹਰ ਹੀ ਸਾਤੇ, ਮੇਰੀ ਤਾਂ ਇਸ ਸਾਤੇ ਚ ਭੈਣ ਨਾ ਰੋਲ ਛੋੜੀ ਹੈ। ਹੋਰ ਕੀ ਕਰਨਾ ਤੇਰਾ, ਹੋਰ ਕੀ ਕਰਨਾ ਮੈਂ ਦੱਸ ਤਾਂ ਸਹੀ, ਤਾਂ ਸ਼ੁਕਰ ਕਰੇਂ ਦੀ 24 ਘੰਟੇ ਤੂੰ ਬਾਹਰ ਰਹਿਣਾ ਹੈ, ਹੈਂ ਚਵੀ ਸ਼ੁਕਰ ਕਰੇਂ ਦੀ ਏ। ਹੁਣ ਨਾ ਕਮਾਵਾ ਤਾਂ ਵੀ ਮਰਨਾ, ਹਾਂ ਹੁਣ ਮੈਂ ਭਾਰੇ ਤੇ ਬੈਠਾ ਰਹਿਣਾ, ਭਾਰੇ ਤੇ ਬੈਠਾ ਤੂੰ ਤਾਂ, ਤੂੰ ਹੀ ਤੇ ਮੇਰਾ ਮੂੰਹ ਜਿੜਕ ਲੈਨੀ। ਮੈਂ ਮੂੰਹ ਇਸ ਤੂੰ ਨਾ ਜਿੜਕੇਂਦੀ, ਮੈਂ ਇਸ ਤੂੰ ਜਿੜਕੇਨੀ ਆ ਬੇਦੇ ਮੂੰਹ ਤੇ ਕੋਈ ਮਾਰ ਆ। ਵੇਖਾ ਮੈਂ ਬੈਠੀ ਆ, ਮੈਂ ਸਾਰਾ ਦੇ ਦੀ ਨੂੰ ਗੋਡੇ ਨਾਲ ਬੱਧੀ ਰੱਖਨੀ ਆ। ਇਹ ਸਾਰਾ ਦੇ ਮਹੱਲੇ ਦੇ ਵਿੱਚ ਕਦੀ ਉਧਲੀ ਕੋਲ, ਕਦੀ ਉਧਲੀ ਕੋਲ, ਕਦੀ ਉਧਲੀ ਕੋਲ, ਚੁਗਲਖੋਰੀ ਤੇ ਟੁੱਟੀ ਹੋਈ ਆਉਂਦੀ ਹੈ। ਰਿਸ਼ਤਾ ਕਿ ਮੇਰੀ ਧੀ ਭੈਣ ਦਾ ਪਹਿਲੇ ਕਰ ਚਾ। ਅੱਬਾ, ਹਾਂ ਮੇਰੇ ਪੁੱਤ, ਵਿਰਾਹ ਕਿਤੇ ਗਏ ਮੇਰੇ? ਉਹਨਾਂ ਨੂੰ ਆਖੋ ਲੱਕੜੀ ਤੇ ਟੋਕ ਕੇ ਦੇਵਣਾ ਚਾ। ਵੇਲਾ ਡੈਨ ਮੇਰਾ ਪੁੱਤਰੋ, ਮੈਂ ਕਿਵੇਂ ਹੁਣ ਇੱਕ ਇੱਕ ਨੂੰ ਹਰ ਵੇਲੇ ਆਖਾਂ? ਉਹਨਾਂ ਨਾਲ ਪਤਾ ਕੋਈ ਨਹੀਂ ਬਈ ਮੈਂ ਲੱਕੜੀ ਟੁਕਣੀ ਆਂ ਜਾਂ ਕਈ ਨਾ। ਅੱਬਾ ਵੇਂਦ ਪਿਓ ਦੇ ਲੱਥਾ ਵੈਂਦਾ, ਰੋਟੀ ਕੁੰਨੀ ਦੀ ਕਰਨੀ ਆਈ ਦੋ ਐਨ ਤੇ ਦੋਵੇਂ ਵੇਲਾ ਡੈਨ ਤੇ ਤੁਸੀਂ ਉਹਨਾਂ ਨੂੰ ਕਿਦਾਂ ਗੱਲਿਆ ਸੀ? ਕੋਈ ਨਹੀਂ ਗੱਲਿਆ, ਮੈਂ ਤਾਂ ਕਿਦਾਂ ਐਵੇਂ ਕੋਈ ਨਹੀਂ ਗੱਲਿਆ ਤੇ ਹਰ ਵੇਲੇ ਕੰਮ ਉਹਨਾਂ ਨੂੰ। ਮਾਂ ਇਹ ਰਸਤਾ ਤੂੰ ਤੋੜ ਤੋਂ ਹੀ ਨਹੀਂ ਦਿਸਦਾ ਪਿਆ, ਹੈਂ ਲੜਾਈ ਬਣ ਜਾਊਂਗਾ ਰਸਤਾ ਤੂੰ ਤੋੜ।
ਓਏ ਅੱਲਾ ਦੇ ਬੰਦੇ ਉਥੂ ਦੇ ਲੱਥਾ ਥਲਾ ਤੇ ਉਥੂ ਤੋੜ ਮੈਨੂੰ ਲੱਭਦਾ ਮੁੱਢੂ ਤੋਈ ਨਹੀਂ ਦੇ ਓਏ ਓਰਾ ਮੈਨਾ ਅੱਪਾ ਗੱਲ ਸੁਣ ਦੇ ਲੱਥਾ ਖਲੋਤਾ ਹੁਣ ਹਲਾਲ ਕਰਕੇ ਤੇ ਪਕਾਉ ਅਸੀਂ ਕੁੰਨੀ ਚੜਵਾਉ ਅਸੀਂ ਖਬਰਦਾਰ ਮੈਂ ਮੂੰਹ ਤੇ ਚਾਟ ਮਰਸਾਂ ਤੂੰ ਤੜ ਨੂੰ ਤੋਂ ਮਰਛੋ ਮਰਦਾ ਨਾ ਲੈ ਤਾਂ ਤੇ ਮੋੜ ਕਿਉਂ ਆਂਦੇ ਪਏ ਦੇ ਲੱਥਾ ਖਲੋਤਾ ਓਏ ਆ ਲੱਕੜੀ ਦਾ ਤੀਲਾ ਟੋਕਚਾ ਅੱਬਾ ਵੇਂਦੇ ਪਏ ਸਾਰਾ ਦਿਨ ਨਾ ਬਿਰਾਵਾਂ ਦੀ ਮੈਂ ਕਰੇਨੀ ਤੇ ਹੁਣ ਵੇਖ ਮੇਰੀ ਬੇਇੱਜ਼ਤੀ ਕਰੇਂਦਾ ਦੁਆ ਲੱਛੜੀ ਸੁੱਚੀਆਂ ਲੈਣੀਆਂ ਦੁਆ ਪਤਾ ਨਹੀਂ ਕਿਹੜੇ ਮਣੇਗੀ ਗਿਆ ਲੱਛੜੀ ਸੁੱਚੀਆਂ ਹੀ ਨਹੀਂ ਲੈਣੀਆਂ ਨਹੀਂ ਹੋਰ ਤਾਂ ਸਿਨੀਆਂ ਲਾ ਕੇ ਚੁੱਲ੍ਹੇ ਕਟਣੀਆਂ ਯਾਰ ਮੇਰਾ ਦਿਲ ਆ ਸਰਦੀਆਂ ਮੰਜੀਆਂ ਨਵੀਆਂ ਬਣਵਾ ਲੈਣਾ ਇਹਨਾਂ ਨੂੰ ਟੋਟ ਛੱਡੀਏ ਪਰ ਓਏ ਆ ਵੇਖੋ ਐਦੀ ਵੇਖੋ ਕਿਉਂ ਮੈਂ ਗਲੀ ਕੇ ਗਰਮੀ ਮੈਂ ਆ ਜਿਹੜੀ ਮੁੱਢੀਆਂ ਪਈਆਂ ਨੇ ਉਹਨਾਂ ਚ ਹੋਇਆ ਕਿ ਮੁੱਢੀ ਟੁੱਕੀ ਆ ਜਾ ਮੇਰੇ ਪੁੱਤਰੋ ਮੇਰੀ ਹੱਥਾਂ ਤੇ ਡੱਡੀ ਜਿਹੀਆਂ ਬਣ ਜਾਵਣੀਆਂ ਛੋਰੇ ਉਰੇ ਦੇ ਨਹੀਂ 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 ਜਾਣਾ ਅੱਬਾ ਮੋੜ ਵੀ ਸਿੱਧੇ ਚੋਰੇ ਮੈਂ ਦੇ ਚੱਕ ਤੂੰ ਕੁਹਾੜਾ ਗੱਡੀ ਬਣ ਜਾਂਦੇ ਨਾ ਬਵੇਂ ਤੇ ਪਏ ਇਹਨਾਂ ਦੇ ਹੱਥ ਤੇ ਗੱਡੀ ਬਣਦੀਆਂ ਨਾ ਸਾਰੀ ਜ਼ਿੰਦਗੀ ਮੈਂ ਇਹਨਾਂ ਨੂੰ ਖਵਾਇਆ ਤਾਂ ਹੁਣ ਤਾਂ ਹੀ ਖਵਾਇੰਦਾ ਪਿਆ ਐਡੇ ਨਮੋਸ਼ ਹਨ ਤੇ ਪਤਾ ਹੀ ਇਹਨੇ ਨਿੱਕੀ ਭੈਣ ਵਾਤੀ ਮੇਰੀ ਬੇਇੱਜ਼ਤੀ ਕੀਤੀ ਰੱਖਦਾ ਬਾਪਾ ਖਲਾ ਦੇਵਾਂ ਉਹ ਲਾ ਦੇ ਮੇਰਾ ਪੁੱਤਰ ਨੂੰ ਪੁੱਛ ਕੇ ਲਾਵਣਾ ਹੀ ਹੋਏ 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 ਇੱਕ ਬੰਦਾ ਜ਼ਲੀਲ ਹੈ ਗਰਮੀ ਤੂੰ ਅੱਪਾ ਬਿਜਲੀ ਕੋਈ ਨਹੀਂ मतलब नहीं समझा है किस बकरी जमाई खलोता है यार बतरी जा बकरी वच्छी हां शाबाश शाबाश ओ बद्धी चली है नाल निथी जई मेरा पुत्र शाबाश है शाबाश तेरा कसूर कोई नहीं तू गया मां ते अब्बा ओ विन्या हां हुन कोई भरजाई लेके आवनो मैं तो सारा दे कर कर के आकवनी है अब्बा बिल्कुल दल सच्ची तो रहंदी पई है हां ना बहन मेरी बिल्कुल सच्ची तैन मैं तफड़े छपड़े भी लाए देवणे समझदार हो दई हां ए ते परनामण दिखाई ना करो की ए शो दिन होने कड्डू हो अपनी सोचो तुसी एदमी कर लेना ਨਹੀਂ ਅੱਬਾ ਵਾਦੀ ਨਹੀਂ ਪਈ ਪਈ ਫਰਜਾਈਆਂ ਦੀ ਦਲ ਤੇ ਰਹਿੰਦੀ ਪਈ ਤੂੰ ਆਨ ਕਿਸੇ ਦੇ ਵਣੀ ਸ਼ਾਦੀ ਦੀ ਕਰੇਂਦੀ ਪਈ ਨਹੀਂ ਅੱਬਾ ਸਾਨੂੰ ਤੇ ਉਹ ਨਹੀਂ ਨੇ ਦੇਵਣੀ ਵਜਾ ਥੀ ਇਹ ਭਲਾ ਅਕੋਲ ਤੁਹਾਡੇ ਚ ਬਹੂ ਹੈ ਪਿਆਦਾ ਆਖਿਆ ਕਿ ਆ ਵਕੇ ਬੱਕਰੀ ਚ ਵੱਚੀ ਜੰਮੀ ਬੱਕਰੀ ਚ ਕੇ ਵੱਚੀ ਜੰਮੀ ਖਲੋਤੀ ਹੈ ਵਾਹ ਮੇਰੇ ਅੱਲਾ ਔਲਾਦ ਦਿੱਤੀ ਆਈ ਅੱਬਾ ਸਾਡੀ ਮਾਂ ਤੇ ਮੈਂ ਮੋਈਆ ਤੁਹਾਡੀ ਮਾਂ ਜ਼ਹਰ ਨਾਲ ਮੋਈਆ ਹੈ ਇਹ ਮੇਰੇ ਪੁੱਤਰੇ ਨੇ ਤਾਂ ਮੈਂ ਜਿੰਦੀ ਨਹੀਂ ਰਹਿਣਾ ਸਾਡੀ ਵਜ੍ਹਾ ਤੂੰ ਮੋਈਆ ਜੀ ਆ ਅੱਬਾ ਤੂੰ ਥਿਓ ਨਾ ਮੋਇਓ ਮੋੜ ਹੈ ਮੈਂ ਆਖਿਆ ਮੈਂ ਇਹਨਾਂ ਦੀ ਤੋੜ ਤਾਂ ਜਿਹੜੀ ਜਿਤਨੀ ਜ਼ਿੰਦਗੀ ਹੈ ਨਾ ਹਾਂ ਬਾਕੀ ਉਹ ਮੈਂ ਵੇਖ ਕੇ ਮਰਨੀ ਬੱਲਾ ਖੁਦਾ ਦੀ ਆ ਤੇਰੇ ਨਾਂ ਦੇ ਤਾਂ ਅੱਬਾ ਤਾਂ ਹੀ ਮਰਦੇ ਹੋਏ ਨਾਲ ਦੇ ਸੁਣ ਅੱਬਾ ਹੁਣੇ ਪਿਓ ਨੂੰ ਟਰਕਾਵਣ ਤੇ ਬੈਠਾ ਹੋਇਆ ਅੱਛਾ ਮੈਂ ਜਾ ਤੇ ਫੋੜਾ ਛੋੜਾ ਮਾਰ ਲਵਾਂ ਢੋਰਾਂ ਦੇ ਥੱਲੇ ਅਲੀ ਨੂੰ ਗਾਲੇ ਕਰ ਮੇਰਾ ਅੱਛਾ ਓਏ ਅਲੀ ਖਾਨ ਓਏ ਰਾ ਅੱਬਾ ਪਿਆ ਸਦੇ ਦੇਈ ਕਿਦੇ ਗਿਆ ਅੱਬਾ ਮੇਰੇ ਘਰ ਦੋ ਬਿਰਾਂ ਲੇਕਿਨ ਕੁੰਨੀ ਵੇਖ ਨਿੱਕੀ ਜੀ ਲੈ ਕੇ ਆਣ ਹੁਣ ਉਹਨਾਂ ਨੂੰ ਪਰਨਾਵਣਾ ਤਾਂ ਹੈ ਟੱਬਰ ਤਾਂ ਵੱਡਾ ਹੋਵਣਾ ਹੀ ਹੈ ਨਾ ਹੁਣ ਕਿਤਰਾ ਦੀ ਕਰਾ ਜ਼ਰੀ ਕੁੰਨੀ ਦੇ ਵਿੱਚ ਮੈਂ ਸਾਲਣ ਬਣਾਈਂਦੀ ਰਾਤ ਇਸ ਯਾਲੀ ਨੂੰ ਮੈਂ ਗੱਲਾਂ ਇਹ ਸੰਗਤ ਕੁੰਨੀ ਵਾਲ ਲਾਇਆ ਮੈਂ ਅਛਾ ਦਾ ਸੱਚਾ ਜਿਵੇਂ ਆਪ ਉਤਨੀ ਕੁੰਨੀ ਲੈ ਕੇ ਆਇਆ ਪਤਾ ਹੈ ਅੱਜ ਬੱਠੇ ਸਰ ਟੱਬੋਰਾ ਹੈ ਤੂੰ ਵਾਲ ਕੁੰਨੀ ਲਈ ਆ ਅੱਜ ਖੈਰ ਤਾਂ ਹੈ ਬਟੇਰੀ ਜੀ ਬਹੁਤ ਚੀਕਦੀ ਵਦੀ ਮੇਰਾ ਸੋਹਣੇ ਅੱਬੂ ਜੀ ਖੈਰ ਤਾਂ ਹੈ ਕਿਉਂ ਕਾਵੜੇ ਬੈਠੇ ਹੋ ਕਾਵੜੇ ਬੈਠੇ ਆ ਬੜੇ ਕੋ ਦੰਦਾ ਕੀਤਾ ਕਰੋ ਘਰ ਦਾ ਅੱਬੂ ਜੀ ਮੈਂ ਕੰਮ ਦੰਦਾ ਕੀਤਾ ਕਰਾਂ ਤੇ ਹੋਰ ਮੈਂ ਤਾਂ ਤੁਹਾਨੂੰ ਪਤਾ ਬੁੱਕ ਤੇਰਾ ਲੋੜਾ ਪੋਤਰਾ ਮੈਂ ਕੰਮ ਕਰਨਾ ਤੇ ਹੋਰ ਮੈਂ ਮੇਰਾ ਪੁੱਤਰ ਮੈਨੂੰ ਆਖ ਤੂੰ ਅੱਬਾ ਤੂੰ ਆ ਕੀਤੀ ਰਾ ਅੱਬਾ ਕੁਰਾਲੇ ਕੰਮ ਤੂੰ ਆ ਕੀਤੇ ਮੈਂ ਤੇ ਮੈਂ ਹੁਣ ਤੁਹਾਡੀਆਂ ਸ਼ਾਦੀਆਂ ਕਰਨੀਆਂ ਨਾ ਮੇਰੀ ਸ਼ਾਦੀ ਹੋ ਅੱਗੇ ਮੈਂ ਸੁਣਦਾ ਪਿਆ ਮੇਰੀ ਸ਼ਾਦੀ ਦਾ ਨਾਂ ਲੈਂਦੇ ਤੇ ਮੈਨੂੰ ਕੁਝ ਕਰਕੇ ਹੀ ਵਿਖਾਇਓ ਅਲਾ ਅੱਬਾ ਐਂ ਕਰਕੇ ਵਿਖਾਵਾਂ ਓ ਬਾਜੇ ਬਾਜੇ ਉੱਪਰ ਨਹੀਂ ਗਏ ਬਾਹਰ ਆ ਓ ਬਾਹਰ ਬਾਹਰ ਅਲੀ ਥਾਨ ਬਸ ਅੱਜ ਚੱਲੂ ਨੂੰ ਅਹਿਸਾਸ ਹੋ ਗਿਆ ਲਾਨਾ ਤੇ ਸਾਥੇ ਦੋਵਾਂ ਫਿਰਾਵਾਂ ਤੇ ਅੱਬਾ ਅਸੀਂ ਤੈਨੂੰ ਹੁਣ ਧੰਦਾ ਆਥੀਏ ਹੁਣ ਅੱਜ ਮੈਂ ਸੋਚਿਆ ਤੇਰੀ ਜ਼ਿੰਦਗੀ ਬਿਲਕੁਲ ਸਤੂਨ ਬਣਾਵਣਾ ਤੂੰ ਇਹ ਧੰਮੀ ਉਠੀਵਣਾ ਦੋ ਲੱਦੇ ਸਿਰੋ ਪੱਠਿਆਂ ਦੇ ਵਟਣੇ ਨਹੀਂ ਬਸ ਦਲ ਸੁਣ ਫੜ ਤੇ ਉਹਨਾਂ ਚ ਤੁਤਰਨਾ ਸ਼ਾਬਾਸ਼ ਉਹਨਾਂ ਨੂੰ ਧਾਤੇ ਹੋਰਾ ਚ ਫੋੜਾ ਚ ਮਾਰਨਾ ਹੈ ਫੋੜਾ ਮਾਰ ਚ ਦਿਦੇਰ ਪਾਣੀ ਪੀਵਾਤ ਹੈ ਸ਼ਾਬਾਸ਼ ਹੋਰ ਤੋਂ ਆਰਾਮ ਸਤੂਨ ਨਾਲ ਅੱਬਾ ਸਾਂ ਜਾਵਣਾ ਸ਼ਾਬਾਸ਼ ਉਸ ਤੋਂ ਬਾਅਦ ਤੋਂ ਇਹ ਤਾਂ ਮਰਨਾ ਹੈ ਸ਼ਾਬਾਸ਼ ਧੰਮੀ ਦੇ ਪੱਠਿਆਂ ਦਾ ਸੋਚਣਾ ਬਸ ਸ਼ਾਬਾਸ਼ ਅੱਬਾ ਦਾਲ ਤਾਂ ਸੁਣ ਸ਼ਾਬਾਸ਼ ਦਾਲ ਦਾਲ ਸੁਣ ਐਡਾ ਦਾ ਮਾਰੋ ਐਡਾ ਦਾ ਮਾਰ ਕੇ ਸੁਣਾ ਦਿੰਦੇ ਐਡਾ ਦਾ ਮਾਰ ਦੇ ਅੱਬਾ ਮੈਂ ਤੇ ਜਾਇ ਤੇ ਵੀ ਲਾਣਾ ਤੇ ਨੇ ਅੱਬਾ ਮੈਂ ਜਦੋਂ ਇਹ ਚੰਮ ਦੀ ਦਾਲ ਕਰ ਇੱਕ ਦੋ ਇਹ ਤੂੰ ਧੋਤੇ ਹੋ
मेरे पोत्र पैरों हो दो मेरे उत्ते हथ रथी छला नौतरी भी तेरी ताई इत लद्दी छली अब सीधे लद्दी छली अगे तो खड़े हो नहीं उमाई पे आंदा मेरी बहन आली आई बैठी एक दो मिनट सबर कर मेरी पता क्यों तारीफ करें मैं अगले थ्रेशर मकई वाडा इस वास्ते थ्रेशर मकई वाडा नवे काम करें और तू सुना सलमा ठीक है हां जी ठीक ठाक कोई नु फेरा शेर मरेंदी बुशरा नु मिलन कोई नु के करा इना दे कम्मा तू वेली होवा ता कदी कपड़े धो कदी नानु रोटी टुकर पका के दे सानू बड़ा तू फीडा रे दूध फाते छु धेंदी पई या जल्दी सानू झूठे पई लेनी सुन सुन मेरी बहन कड्डी मेरी बेइज्जती मेरे भरा करे आई जू है तो पानी दे घोट चा पूछो पूछण दा मौका ही ना भरावा दित्ता मैं त दे चा मैं बहु गर्मी पक्का पक्का अबे दाई सवाल नहीं मनेंदी मालूम होदा अब्बा नहीं लेला बुलेंदा पया इन मैं दसे ना ये तेरी सदार सी होनी ता रेंदी आज ना मेरी बहन सही आ दिन में रात जो वे ना जी ते कोड़ भी लोक वैंदा है देख ला अल्लाह दी जात तेन इतना कुछ दित्ता है जी आ औलाद दे दी तेरी बहु सयानी है ते पोत्र तेरे बहु भोले नहीं ते नन की चुल्ले खतन आए बस इयो आए बोए बंडा हिमू हैं अल्लाह दे करम में तो फजोले ते कोई नु इनन तक दा रिश्ता रिश्ता कीता और रिश्ता मेरी बहन आखिर करना है हमर पोत्र होए परनामणा है जी आ ओई तेन बहु चंगे दिल दे माड़े ने हेलो बाजी दिल दे माड़े नू ओंज बहु चंगे ओए होए उठे खलो के चलो बा हैरानी अब्बा मंजी ते कंडे थोड़ी हैं जड़ा मैं नहीं बैठ जा मैं नहीं बे गल ए है जीवन बिरा बैठो है रे तेरी कल्ली जई जी आ तैनु पता सवाणी भी ते इथे काई न होई ते कोशिश कर बे परा छोरा दी शादी कर चलो ए दे नाल कोई आ बवे कोई इस नाल गप लावे इन बालां दे ए या गल त मैं अब्बे नु खपदी पई आ मु सारा दे मेरी कर कर के नाले अल्लाह तेरी जिंदगी पहली गल ते करे आए जो ऐडा तेरा घर ते ऐडा हवेल है खुदा ने खास्ता कल नु कोई बन जांदी है दिल सौ शौक आंदी है के कोई पोतरी पोतरा वेखा हैं ते मुड़ ज़हन दे विच बंदे दियां दिल दियां दिल च रह जांदी है आलिया चंगी भली समझदार है ए दसो पहले उन पोतर पर नाए ये पहले दी दा करा मैंने ए समझा गल तो तेरी भी ठीक है भाई दी मेरी बैठी है जवान बिल्कुल पुत्रां दी मैं पहले सोची वत पुत्रां दे हालात वे दिनू पई हैं ओ मैं आ कज्जी बना ओ तेना के दिल दे माड़े नहीं मतरिया ए मतरिया जी मुन अब्बा सही ते मैं मतरिया कोई ना अब्बा हुन मर चलिया तुहारा मर चलिया चोटी थोलू लद ते ते सारा मर चलिया हुन मर चल पर ना जुड़ जान पर ना जुड़ मैं ते इंज रह जा सा घर दे च कल्ला ये काम रहे ना तो कुवारा ही मरना है अब्बा इस दा फैसला कर हुने आज मैं पहले चलू दा करना हां चलो ठीक है जीवन भिरा मैं तो वैनी है उन्ने मेरा दिल हुसड़ा जट मैं आके फेरा मार मैं निकल लिया घर च नहीं वैनी मेरी छोर ते ओ निनान मेरी वदियां नो कल्ली तू इतने दे हाथ बाद आयो था दे पीते तू बिना जाओ तो साडी लाना ते 10 रुपए दे बर्फ ले मैं पानी पी ते जाओ बाजी आलिया तू मेरे पियो नाल गल करो ना पर वैना कोई ना ओए अब मेरा पियो आपे आदर आंदा है कमला जी मैं पर ना छड़े मैं तो सियाना काम धंधा मैं करेंदा ना अब्बा चलो ठीक है मैं तो वही नहीं है मेरी बहन तो हजार दी कुड़ी एक मेरे वास्ते गल नहीं चा अब मैं ले आना तेरा काम मैं करे सा अब वेंदा पे है हुन 10 रुपए मंगदा पे आई या दुआ की दे गाथा तलू बला दुआ उ भाग्य में पक्का मारे और ये सामने गल्ला की में करेंदे रहना भैड़ा ओ भैड़ा किसे ने कम दिया ये हाल रहे ना भाई ना दे ती ये जबान ना रही ती ना दी शादी को नहीं मैं तेरी वास्ते इत्ते बताऊं सुन दी पई
ਹੁਣ ਛੱਡ ਹੀ ਤੇ ਨਹੀਂ ਸਹਿ ਸਕਦਾ ਇਹਨਾਂ ਨੂੰ ਕੌਣ ਹੈ ਸਾਡੇ ਤੋਂ ਬਗੈਰ ਇਹਨਾਂ ਦਾ ਮੈਂ ਨਾ ਕੁੱਤਿਆਂ ਨੂੰ ਛੱਡ ਦੇਵਣਾ ਮੈਂ ਉਹ ਪਰਨਾਲ ਹੀ ਕੁੱਤੇ ਥਥਲੇ ਬਲਾਣ ਨਾ ਆਇਓ ਜੀ ਗੱਲਾਂ ਕੀਤੀਆਂ ਕਰ ਪਹਿਲਾਂ ਵੱਡੇ ਵੀਰਾਂ ਨੂੰ ਪਰਨਾਲ ਆ ਤਾਂ ਕਿ ਕੋਈ ਰੋਟੀ ਟੁੱਕਰ ਵਾਲੀ ਆ ਵਨੇ ਜਿਹੜੀ ਘਰ ਦੇ ਕੰਮ ਕਰੇ ਏਡੇ ਪਾਗਲ ਹਨ ਅਕਲ ਮਟੂ ਨੇੜੇ ਤੇੜੇ ਨਹੀਂ ਨੇ ਦੋਹਾਂ ਵੀਰਾਂਵਾਂ ਤੇ ਲੱਗੇ ਹੋਇਆ ਗੱਲ ਤਾਂ ਸਹੀ ਹੈ ਅੱਬਾ ਤੁਹਾਡੀ ਅੱਜ ਕੱਲ ਸਿੱਧੇ ਬੰਦੇ ਦਾ ਕੋਈ ਜਾਣ ਨੂੰ ਮੈਂ ਨਿੱਕੀ ਹੋ ਕੇ ਏਡੀ ਸਮਝਦਾਰ ਆ ਵੱਡੇ ਹੋ ਕੇ ਉਹਨਾਂ ਨੂੰ ਕੋਈ ਗੱਲ ਦੀ ਸਮਝ ਨਹੀਂ ਆਉਂਦੀ ਓਕੇ ਹਾਂ ਹੈ ਨਹੀਂ ਕਿ ਇਹਨੇ ਜਨਾਬ ਦੇ ਮਾਰੇ ਤੋਂ ਵੇਖ ਉਹ ਜੀ ਛੇਰ ਜੋ ਆਈ ਹੈ ਪਰ ਉਹਦੇ ਸਾਹਮਣੇ ਤੁਸੀਂ ਅਕਲ ਦਨਾਹ ਗੱਲਾਂ ਕਰੋ ਸੋਹਣੀਆਂ ਗੱਲਾਂ ਕਰੋ ਉਹ ਇੱਕ ਪਿੱਲੇ ਰੱਖਿਓ ਪਾਣੀ ਛਾਣੀ ਪੀਤੀ ਜਾ ਆਧਾਰ ਵੀ ਬਰਫ ਦੇ ਤੇ ਦੇ ਹਾਂ ਏਡੇ ਸਵੈਨ ਬਣਾਇਓ ਯਾਰ ਅੱਬਾ ਆ ਖਲੋਤਾ ਹੀ ਅੱਬਾ ਅਲੀ ਥਾਨ ਪਿਆ ਦਾ ਤੂੰ ਆਖਿਆ ਮੈਨੂੰ ਦੋਲੀਆਂ ਲਿਆ ਤੇ ਦੇ ਮੈਂ ਮਰੂ ਤੇ ਤੂੰ ਮੈਨੂੰ ਆ ਨਿੱਤੇ ਨੂੰ ਆਂਦਾ ਪਿਆ ਮੇਰੀ ਬਿਸਤਰੀ ਢੇੜੀਆਂ ਲੈਣੀਆਂ ਓਏ ਹਾਲੇ ਓਏ ਤੁਸੀਂ ਤਾਂ ਹੈ ਭਿਰਾ ਮਾਰ ਜਾਓ ਦਿਮਾਗ ਖਰਾਬ ਕੀਤਾ ਹੋਇਆ ਇਹਨੇ ਤਾਂ ਹੁਣ ਅਲੀ ਥਾਨ ਮੈਂ ਨਾ ਥਿਆ ਚੋਰੇ ਛੋਣੀ ਪਾਣੀ ਲਿਆ ਦੇ ਮੈਨੇ ਥੋੜਾ ਜਿਹਾ ਅੱਬਾ ਉਹ ਸੀ ਤਰਨਾ ਬੋੜ ਕੇ ਮਰੂਆ ਅੱਬਾ ਛੋਣੀ ਤੇ ਮੈਂ ਮਰਸੇ ਹੋਰ ਬਾਜਾ ਤੈਨੂੰ ਨਾਰ ਤੇ ਲੈ ਜਾਵਾਂ ਕਦੀ ਮੇਰੀ ਜਾਨ ਛੱਡ ਦਿਓ ਨਾ ਤਾਂ ਤੁਮ ਜ਼ਲੀਲ ਇਤਨਾ ਤੰਗ ਇਤਨਾ ਯਾਰ ਹਰ ਵੇਲੇ ਬਾਬੀ ਤੇ ਸਾਡੀ ਤਰ ਇਦਾਂ ਦਾ ਨਾ ਸਾਡੀ ਮਾਂ ਮੋਈ ਹੋਈ ਤਾਂ ਆ ਕਰਮਾ ਲੀਏ ਪਾਪਰਾ ਖਲੋ ਇਹ ਸਾਰੇ ਤਾਂ ਭੋਏ ਤੇ ਢਾਈ ਖਲੋਤੀਆਂ ਨੇ ਹਾਏ ਮਰੇ ਸੀ ਵੀ ਸਹੀ ਹੋ ਢਾਈ ਖਲੋਤੀਆਂ ਨਹੀਂ ਦੂ ਵੇਖ ਲਾ ਅੱਜ ਕਿਵੇਂ ਇਰਾਦਾ ਬਣਿਆ ਕਿਸ ਸਾਲਾ ਆਏ ਉਹ ਰਾ ਮੇਰੇ ਦੇ ਰਾਵਣ ਦਾ ਅੱਗੇ ਤਾਂ ਮੈਂ ਕਦੀ ਨਾ ਕੀਤਾ ਸਾਰਾ ਤੂੰ ਹੀ ਕਰੇਨਾ ਹੈ ਨਾ ਓਏ ਹੋਏ ਹੋਏ ਪਰਾਂ ਹੋ ਜਾ ਕਰਮਾ ਲੀਏ ਸਾਰੇ ਹੱਥ ਬੁੱਕੀ ਖਲੋਤੀ ਹੋ ਨਾ ਹੋਏ ਤੇ ਢਾ ਕੇ ਮੱਥੀ ਖਲੋਤੀ ਹੋ ਮਿੱਟੀ ਨਾਲ ਸਾਰੇ ਆਵੇ ਜਿਹੜੀ ਮੈਂ ਤੈਨੂੰ ਗੱਲ ਕੀਤੀ ਆ ਕੋਈ ਉਹਦੇ ਬਾਰੇ ਵੀ ਸੋਚੇ ਹੀ ਕੋਈ ਨਾ ਕਿਹੜੀ ਗੱਲ ਕੀਤੀ ਆ ਅਗਲੇ ਦੇ ਤੈਨੂੰ ਮੈਂ ਛੋਹਰ ਦੇ ਬਾਰੇ ਕੀਤੀ ਆ ਕੋਈ ਰਿਸ਼ਤੇ ਦਾ ਸੋਚ ਹਾਂ ਕਰਨਾ ਹੈ ਭੈਣ ਮੈਂ ਆਪਣੀ ਦਾ ਕਰੂਗਾ ਭੈਣ ਆਪਣੀ ਦਾ ਸੋਚਣੇ ਉਹ ਕਰਮਾਲੀਓ ਦਾ ਮਾਈ ਮੋਈ ਹੋਈ ਹੈ ਪਿਓ ਹੀ ਮੋਈ ਹੋਇਆ ਇੱਦੇ ਆਵੇਂ ਨਾ ਮੇਰੇ ਵਾਲਾ ਇੱਦੇ ਛਾਂ ਤੇ ਆ ਬਾਓ ਮੈਂ ਤੈਨੂੰ ਦੱਸਣੀ ਆ ਇੱਦੇ ਆ ਇੱਕ ਗੱਲ ਮੈਨੂੰ ਦੱਸ ਪੁੱਛ ਇਹ ਦੀ ਤੇ ਕੋਈ ਸ਼ੱਕ ਤਾਂ ਨਹੀਂ ਉਹ ਕਰਮਾਲੀਏ ਉਹ ਵੀ ਮੇਰੀ ਧੀ ਹੈ ਹੁਣ ਮੈਂ ਦੱਸ ਬੰਦਿਆ ਬਲਾ ਕੀ ਆਖਣਾ ਮਲੰਗੀ ਭੈਣ ਨਾ ਪਰਨਾ ਤੇ ਧੀ ਨੂੰ ਪਹਿਲੂ ਪਰਨਾ ਆ ਛੋੜ ਉਦੋਂ ਹੀ ਮੈਂ ਮਰਨਾ ਬੰਦਿਆ ਦਾ ਕੰਮ ਹੈ ਭੌਕਣਾ ਤੇ ਭੌਕਦੇ ਰਹਿਣ ਠੀਕ ਹੈ ਮੈਂ ਵੈਸੇ ਵੀ ਇੱਕ ਰਿਸ਼ਤਾ ਮੇਰੀ ਨਜ਼ਰ ਹੇਠ ਆ ਗਿਆ ਤੇ ਤੈਨੂੰ ਪਤਾ ਜਿਸ ਘਰ ਸੱਸ ਨਿਨਾਣਕ ਆਈ ਨਾ ਹੋਵੇ ਉੱਥੇ ਛੋਹਰਾ ਪ੍ਰਧਾਨ ਰਹਿੰਦੀ ਹੈ ਉਹ ਨਹੀਂ ਆਪਣਾ ਗਵਾਡੀ ਉਹ ਕੀ ਸਭ ਮਾਲੇ ਚੋਂ ਜੀਵਣ ਉਸਦਾ ਇੱਕ ਪੋਤਰ ਤਾਂ ਚਬਲ ਜਿਹਾ ਥੱਥੂ ਤੇ ਜਿਹੜਾ ਦੂਆ ਪੋਤਰ ਸੀ ਨਾ ਅਲੀ ਖਾਨ ਉਹ ਚੋਣ ਸਵਾਦੀ ਹੈ ਮੈਨੂੰ ਬਹੁਤ ਪਸੰਦ ਆਏ ਕਿ ਉਹ ਮਾਨੂਰ ਦੇ ਮੇਲ ਦਾ ਮੈਂ ਆਪਣੀ ਧੀ ਬੁਸ਼ਰਾ ਦੀ ਗੱਲ ਫਿਕਰੇ ਨਹੀਂ ਆ ਉਹ ਦੇਹਾਂ ਸਮਝ ਆਏ ਕਿਦਾਂ ਹੀ ਉਹਨਾਂ ਦਾ ਉਹ ਸੋਹਣਾ ਰਿਸ਼ਤਾ ਨਾਲੇ ਤੈਨੂੰ ਪਤਾ ਜੀਵਨ ਤੇ ਇਤਨਾ ਘਰ ਬਾਰ ਉਹਦੇ ਡੋਰ ਡੱਗੀ ਉਸਦਾ ਉਸ ਦੁਆ ਕਿਸ ਦਿਨ ਦਾ ਅੱਛਾ ਆਲੀਆ ਅੱਜ ਮੈਨੇ ਗੱਲ ਦੱਸ ਮੈਂ ਰੋਜ਼ ਤੇਰੇ ਨਾਲ ਲੜਦਾ ਹੀ ਸੋਹਣਾ ਨਹੀਂ ਲੱਗਦਾ ਤੂੰ ਮੇਰੇ ਨਾਲ ਲੜਦੀ ਸੋਹਣੀ ਨਹੀਂ ਉਹ ਇਸ ਭੈਣ ਮੇਰੀ ਨੂੰ ਕਿਦਾਂ ਹੀ ਪਰਨਾ ਛੋੜ ਉਹ ਮੇਰੀ ਗੱਲ ਤਾਂ ਸੁਣ ਤਰੁੱਟ ਮਰੇ ਜਦੋਂ ਧੀ ਦਾ ਹੋ ਗਿਆ ਉਹ ਮੁੜ ਮੇਰੀ ਹਿੱਕਾ ਜ਼ਿੰਮੇਦਾਰੀ ਬਚ ਜਾਸੀ ਮੁੜ ਮੈਂ ਜਿਹੜਾ ਕੋਈ ਸੂਈ ਧਾਗਾ ਇਕੱਠਾ ਕਰਨਾ ਉਹ ਤੇਰੀ ਭੈਣ ਦਾ ਕਰਨਾ ਹੈ ਹੈਂ ਧੀ ਵਾਲੀ ਤਾਂ ਇੱਕ ਵਾਰੀ ਤੇਰੇ ਤੋਂ ਜ਼ਿੰਮੇਦਾਰੀ ਮੁੱਕ ਜਾਸੀ ਨਾ ਗੱਲ ਨੂੰ ਸਮਝਿਆ ਕਰ ਮੈਂ ਕੀ ਆਦੀ ਪਈ ਹਾਂ ਜਿਵੇਂ ਤੇਰੀ ਮਰਜ਼ੀ ਹੈ ਕਰ ਮੈਂ ਤੇ ਇੱਥੇ ਡੋਰੀ 'ਚ ਸੱਚੀ ਹੋਈ ਤੂੰ ਮੰਨਣ ਦੀ ਹੈ ਕਾਈ ਨਾ ਜਿਵੇਂ ਤੇਰੀ ਮਰਜ਼ੀ ਹੈ ਆਪਣੀ ਮਰਜ਼ੀ ਕਰ ਤੇ ਜਿਵੇਂ ਤੇਰਾ ਰੂਹ ਹੈ ਇੰਜ ਕਰ ਤੋ ਮੇਰੀ ਅੱਗੇ ਕਦਲ ਮੰਨੀ ਕੋ ਮੰਨੀ ਭੈਣ ਦੇ ਪਿੱਛੇ ਮੇਰੇ ਓਏ ਹੁਣ ਤੇ ਮੈਂ ਆਖ ਨਹੀਂ ਛੋੜੋ ਜਿਵੇਂ ਮਰਜ਼ੀ ਕਰ ਨਹੀਂ ਹੁਣ ਉਹਦੇ ਪਿੱਛੇ ਤੋ ਮੇਰੇ ਹੁਣ ਇਸ ਕੱਲ ਲੜਾਈ ਕਾ ਤੇਰੀ ਮੇਰੀ ਕਾ ਲੜਾਈ ਹੈ ਕਾ ਲੜਾਈ ਤੇਰੀ ਮੇਰੀ ਜੁੜਦੀ ਹੈ ਤੂੰ ਜਿਵੇਂ ਮਰਜ਼ੀ ਆਪਣੀ ਧੀ ਦੀ ਕਰ ਉਹਦੀ ਨਾ ਕਰ ਮੈਂ ਆਪੇ ਕਰ ਰਿਹਾ ਉਹ ਸਿਆਣਾ ਹੈ ਜਿਉਂ ਦਾ ਪਤਾ ਲੱਗ ਗਈ ਹੈ ਜਿਵੇਂ ਮੈਂ ਦੱਸਿਆ ਹੈ ਨਾ ਵੀ ਜੀਵਨ ਦੇ ਘਰ ਮੈਂ ਧੀ ਦਾ ਕਰੂੰ ਜਾਂ ਸੋਚਿਆ ਮੈਂ ਉਸ ਵੇਲੇ ਤੇਰੇ ਡੇਢੇ 'ਚ ਪੀੜ ਛੁੱਟ ਪਈ ਹੈ ਵੀ ਉੱਥੇ ਮੇਰੀ ਭੈਣ ਜਾ ਆਸ਼ੀਆਂ ਕਰੇ ਹੈਂ ਤੇਰੀ ਭੈਣ ਨੂੰ ਤਾਂ ਤੰਦੀ ਚੜ੍ਹਸੀ ਇੱਥੇ ਘਰ ਤੇ ਇਹਦੇ ਕੋਲੋਂ ਕਰੇ ਸਾ ਕੰਮ ਇੱਕ ਵਾਰੀ ਰਹੀ ਗੱਲ ਮੇਰੀ ਦੀਦੀ ਜਿਵੇਂ ਮੇਰੀ ਧੀ ਨਾਜ਼ਿਕ ਨਫੀਸ ਹੈ ਨਾ ਇੰਨੀ ਉਸ ਘਰ ਦੇ ਵਿੱਚ ਉਹ ਹੀ ਐਸ਼ ਕਰ ਸਕਦੀ ਹੈ ਤੇਰੀ ਭੈਣ ਨਹੀਂ ਸਬਰ ਕਰ ਮੈਂ ਤੈਨੂੰ ਬੜੇ ਰਿਸ਼ਤੇ ਕਰਵਾਈਨੀ ਹਾਂ ਅਤੇ ਬੜਾ ਤੇਰਾ ਮੈਂ ਇੱਕ ਵਾਰੀ ਹੱਥ ਪਵਾਈਨੀ ਹਾਂ ਲੱਭ ਕੀਤਾ ਨਾ ਤੇਰੀ ਭੈਣ ਇੱਕ ਵਾਰੀ ਤਾਂ ਇਹ ਵੀ ਰਾਤ ਦੀਆਂ ਰੋਸੀ ਕਿ ਇਹਨੂੰ ਪਤਾ ਲੱਗ ਸੀ ਕਿ ਮੈਂ ਕੀ ਕੀਤਾ ਔਰ ਜਿਵੇਂ ਜਿਹੜੀ ਜਿਵੇਂ ਵੀ ਹੋ ਸਕਿਆ ਮੈਨੂੰ ਹੱਥ ਜਿਵੇਂ ਹੀ ਮਾਰ ਤਾਂ ਆਪਣੀ ਧੀ ਦਾ ਤੇਰੀ ਭੈਣ ਦਾ ਰਿਸ਼ਤਾ ਮੈਂ ਵੀ ਨਹੀਂ ਹੋਵਣ ਦੇਣਾ ਤੂੰ ਜੋ ਮਰਜ਼ੀ ਆਈ ਉਹ ਕਰ ਲਾ ਪਰੇਸ਼ਾਨ ਬਹੁਤ ਮਜਬੂਰ ਹੋਇਆ ਬੈਠਾ ਇਦੋਂ ਧੀ ਦੂਰੋਂ ਮਜਬੂਰ ਆ
ਇਦੂ ਬਹਿਣ ਦੁਰ ਮਜਬੂਰ ਆ ਜੇ ਧੀ ਨੂੰ ਪਰਨਾ ਵਾ ਤੇ ਬੰਦੇ ਆਖਣਾ ਉਹ ਮਲੰਗੀ ਉਹ ਬਹਿਣ ਨੂੰ ਤੇ ਤੂੰ ਪਰਨਾ ਨਾ ਸਕਿਓ ਤੇ ਧੀ ਨੂੰ ਪਹਿਲੋਂ ਪਰਨਾ ਛੁੜਿਓ ਬੜਾ ਜ਼ਲੀਲ ਆ ਤੇ ਸਮਾਣੀ ਮੇਰੇ ਕਿਸੇ ਅੱਖ ਨਹੀਂ ਲੱਗਦੀ ਇਤਨਾ ਜ਼ਲੀਲ ਹੋਇਆ ਬੈਠਾ ਮੈਂ ਕਿਤੇ ਜਾਵਾਂ ਤੇ ਕਿਹੜੀ ਵਾਹ ਕਰਾਂ ਕੀ ਹਾਲ ਹੈ ਭਾਈ ਆ ਤੂੰ ਕਿਉਂ ਇੱਥੇ ਪਰੇਸ਼ਾਨ ਬੈਠਾ ਹੈ ਕੀ ਗੱਲ ਹੈ ਇੰਨੇ ਅਲੈਦਾ ਵੱਖਰਾ ਤੂੰ ਪਰੇਸ਼ਾਨ ਮੂੰਹ ਵੇਖ ਕੀਤੀ ਬੈਠਾ ਗੱਲ ਕੀ ਹੈ ਪਾਉ ਤੈਨੂੰ ਕੀ ਦੱਸਾਂ ਪਰੇਸ਼ਾਨੀ ਹੈ ਇਦੂ ਭੈਣ ਜਵਾਨ ਹੈ ਮੂੰਹ ਇਦੂ ਬੂਹੇ ਤੇ ਦੀ ਬੈਠੀ ਹੈ ਮੂੰਹ ਅੱਛਾ ਉਹ ਮੈਂ ਵੀ ਸਲਾਹ ਆਇਆ ਭਾਈ ਮੈਂ ਭੈਣ ਨੂੰ ਪਰਨਾ ਛੋੜਾਂ ਤੂੰ ਵੀ ਗੱਲਾਂ ਕਰਨੀਆਂ ਭਾਈ ਮਤਲਬ ਕਿ ਭੈਣ ਨੂੰ ਤਾਂ ਪਰਨਾ ਨਾ ਸਕਿਓ ਮਲੰਗੀ ਸਾਹਿਬ ਕਿਵੇਂ ਭਾਉ ਬੇਲੀ ਤੋਂ ਆਉਂਦੇ ਔਖੇ ਸੌਖੇ ਦੇ ਵੇਲੇ ਹਾਂ ਕੰਮ ਆਵਣੇ ਬੇਲੀ ਉਹ ਆਉਂਦੀ ਨਾ ਜਿਹੜੀ ਔਖੇ ਲਈ ਕੰਮ ਆਵੇ ਇੰਜੇ ਗੱਲ ਹੈ ਇੰਜੇ ਗੱਲ ਹੈ ਇੰਜੇ ਗੱਲ ਮੈਂ ਤੇਰੀ ਗੱਲ ਸਾਰੀ ਸਮਝ ਗਿਆ ਸੁਣ ਵੀ ਲਈਏ ਤੂੰ ਕਰਮਾ ਲਿਆ ਜਾ ਘਰ ਅੱਛਾ ਮੈਂ ਤੇਰੇ ਮਗਰੋਂ ਆਇਆ ਭਲੋ ਵੀ ਯਾਰ ਇਹ ਗੱਲ ਹੈ ਬੜਾ ਮੈਂ ਤੇਰੀ ਮਜਬੂਰੀ ਨਾ ਸਮਝਾਂ ਮਿਹਰਬਾਨੀ ਹੈ ਤੇਰੀ ਜੀ ਬੜਾ ਮੈਂ ਜੀਵਾਂ ਨਾ ਸਮਝਾਂ ਤੇਰੀ ਮਜਬੂਰੀ ਕਮਾਲ ਅਲੀ ਅੱਛਾ ਜੀਵਨ ਹਕਤਨ ਮੈਂ ਦਸਾਂ ਹਾਂ ਪਹਿਲੇ ਦਿਨ ਦਾ ਤੂੰ ਮੇਰੇ ਨਾਲ ਚੰਗਾ ਆਉ ਤੇ ਮੇਰਾ ਅਕਲ ਬੁੱਢ ਲਈ ਨਹੀਂ ਤਾਂ ਮੈਂ ਤੇਰੇ ਤੇਰੇ ਪਹਿਲੂ ਵਗ ਜਾਵਾਂ ਬਸ ਆਹ ਤਾਂ ਗੱਲ ਹੈ ਨਾ ਮੈਂ ਹੁਣ ਤੇਰੀ ਪਰੇਸ਼ਾਨੀ ਮੈਨੂੰ ਤੇ ਨਹੀਂ ਪੁੱਛਦੀ ਵੀ ਮੈਂ ਹੁਣੇ ਘਰ ਜਾਂਦਾ ਮੈਂ ਪੁੱਤਰਾਂ ਨਾਲ ਸਲਾਹ ਕਰਕੇ ਮੈਂ ਆਇਆ ਤੇਰੇ ਮਗਰ ਠੀਕ ਹੈ ਭਾਈ ਠੀਕ ਹੈ ਠੀਕ ਹੈ ਭਾਈ ਤੇਰੀ ਅੱਲਾ ਜ਼ਿੰਦਗੀ ਤੇ ਪਰੇਸ਼ਾਨ ਨਾ ਹੋਵੀਂ ਮੇਰੀ ਹੁਣ ਪਰੇਸ਼ਾਨੀ ਮੁੱਕ ਗਈ ਬਸ ਬਸ ਠੀਕ ਹੈ ਮੈਂ ਆਇਆ ਤੇਰਾ ਭਲਾ ਹੋਵੇ ਮਲੰਗੀ ਭੈਣ ਦਾ ਤਾਂ ਗਈ ਹੋ ਭੈਣ ਦਾ ਤਾਂ ਮੈਂ ਹੁਣ ਘਰ ਛੋੜਨਾ ਉਹ ਧੀ ਮੇਰੀ ਕਿਤੇ ਬਣੀ ਜਾਂਦੀ ਸਵਾਣੀ ਮੇਰੀ ਤਾਂ ਦਿਲ ਦੇ ਭਾਈ ਧੀ ਦਾ ਕਰੇ ਪਰ ਬੇਲੀ ਮੇਰੀ ਗੱਲ ਸਮਝ ਗਿਆ ਹੁਣ ਜਿਹੜੀ ਮੈਂ ਗੱਲ ਕੀਤੀ ਨਾ ਭੈਣ ਦੇ ਰੂ ਮੈਂ ਬਹੁਤ ਮਜਬੂਰ ਹਾਂ ਅਤੇ ਹੋਰ ਸਵਾਣੀ ਨੂੰ ਤਾਂ ਪਤਾ ਕੋਈ ਨਹੀਂ ਅਤੇ ਜਿਹੜਾ ਜੀਵਣ ਜੀਵਣ ਕਿਹੜਾ ਦੱਸਣਾ ਪਿਆ ਮੈਨੂੰ ਮਲੰਗ ਹੀ ਚੱਕਰਿਆ ਆਪਣਾ ਹੁਣ ਸਕੂਨ ਨਾ ਲਓ ਸੀ ਹੁਣ ਭੈਣ ਦੀ ਪਰ ਉਦਾਸ ਛੋੜਿਆ ਉਸ ਮੇਰੀ ਭੈਣ ਦਾ ਰਿਸ਼ਤਾ ਲੈ ਲੈਣਾ ਹੈ ਅਤੇ ਅੱਲਾ ਅੱਲਾ ਤਾਂ ਖੈਰ ਥੱਲਾ ਲੈ ਮੈਂ ਲੰਘੀ ਹੁਣ ਤੇਰਾ ਵਾਹ ਮੇਰੇ ਅੱਲਾ ਮੇਰਾ ਬੋਝ ਐਡਾ ਹੌਲਾ ਹੋਇਆ ਨਾ ਵਾਹ ਸੁਣਿਆ ਧੀ ਦਾ ਮੁੜ ਕਰ ਲੈਸਾ ਵਾਹ ਹੁਣ ਜਾਂਦਾ ਸਮਾਣੀ ਕੋਲ ਹੁਣ ਦੱਸੇ ਨਾ ਬਈ ਆਇਆ ਕੰਮ ਹੋ ਗਏ ਅਤੇ ਹੁਣ ਮੈਂ ਕਿਹੜਾ ਦੱਸਣਾ ਪਿਆ ਮੈਂ ਬਹਿਣ ਦਾ ਕਰੂੰ ਇਹ ਤਾਂ ਜੀਵਨ ਆਖ ਛੋੜਨਾ ਪਿਆ ਮੈਂ ਮਲੰਗੀ ਦੀ ਭੈਣ ਲੈਣੀ ਹੈ ਛੋਰਾ ਮਾਂ ਕਿਤੇ ਬਾਹਰ ਨਿਕਲਿਆ ਕੀ ਹੋ ਗਿਆ ਉਹ ਕਰਮਾਲੀਏ ਉਹ ਰਾਹ ਯਾਤੀ ਹੋ ਓਏ ਵੱਟੇ ਕਿਉਂ ਭੇਜੇ ਨਹੀਂ ਹੈ ਸਾਈਡ ਤੇ ਰੱਖ ਦੀ ਸਾਈਡ ਤੇ ਮੈਂ ਰੱਖ ਲਈ ਸਾਂ ਹੁਣ ਕੀ ਬਣੇ ਓਏ ਦੁਆ ਆਈ ਦੁ ਐ ਤੂੰ ਦੱਸ ਉਹ ਮੇਰੇ ਕੋਲ ਤੇ ਇਤਨੇ ਪੈਸੇ ਹੀ ਕਹਿ ਨਹੀਂ ਜਿਹੜੇ ਤੇਰੇ ਉੱਤੇ ਲੈ ਸਾਂ ਚਾ ਅੱਡਾ ਗੱਲਾਂ ਘਟ ਕਰਤੇ ਦੱਸ ਕੀ ਹੋਇਆ ਅੱਛਾ ਹਾਂ ਓਏ ਅੱਜ ਐਡੀ ਗੱਲ ਦੀ ਖੁਸ਼ੀ ਆਈ ਨਾ ਮੈਂ ਬੜੀ ਕੀ ਕੋਈ ਮਰ ਗਈ ਅੱਛਾ ਖੁਸ਼ੀ ਹੋਵੇ ਤਾਂ ਕੋਈ ਮਰ ਜਾਂਦਾ ਕੋਈ ਦੁਸ਼ਮਣ ਮਰੀ ਤਾਂ ਗਈ ਡੱਡ ਉਹਨਾਂ ਦੇ ਕੱਛਾ ਮਰੇਂਦਾ ਉਹਨਾਂ ਹੋਰ ਕੀ ਕਰੇਂਦਾ ਉਹ ਜੀਵਣ ਅੰਦਾ ਪਿਆ ਜੀਵਣ ਜੀਵਣ ਰਿਸ਼ਤੇ ਵਾਸਤੇ ਰਿਸ਼ਤੇ ਵਾਸਤੇ ਅੰਦਾ ਪਈ ਭਲੋ ਦੀ ਲਾ ਸੱਚੀ ਦੱਸ ਹੁਣ ਮੈਂ ਤੇ ਝੂਠ ਪਾ ਅੱਛਾ ਹੁਣ ਤੁਸੀਂ ਬਹੁ ਹਾਂ ਮੈਂ ਬੋਤਲਾਂ ਸ਼ੋਤਲਾਂ ਦਾ ਇੰਤਜ਼ਾਮ ਕਰੇਂ ਹਲਾ ਤੇ ਅੱਲਾ ਖੈਰ ਰੱਖੇ ਨਾ ਹਾਂ ਤੇ ਕੰਮ ਡਾਟਾ ਸੋਣ ਹੋ ਗਈ ਹਲਾ ਠੀਕ ਹੈ ਤੂੰ ਜਾ ਜਲਦੀ ਜਾ ਤੁਰਾ ਜਲਦੀ ਆ ਕੋਈ ਨਾਲ ਉੱਥੇ ਦੁੱਧ ਫਾਦ ਲਵੀਂ ਕੋਈ ਬੋਤਲਾਂ ਕੋ ਦੋ ਸੋਡਾ ਜਾਂ ਕਾਸ਼ਾ ਅੱਜ ਮੇਰੇ ਦਿਲ ਦੀ ਖੁਆਇਸ਼ ਪੂਰੀ ਮੇਰੀ ਅੱਜ ਹੋ ਗਈ ਸ਼ੁਕਰ ਅਲਹਮਦੁਲਿਲਾ ਸ਼ੁਕਰ ਜਲਦੀ ਜਾ ਉੱਠੀ ਆ ਛੋਰੇ ਜਲਦੀ ਭੰਡ ਧੋ ਲਾ ਹਲਾ ਠੀਕ ਹੈ ਜਾ ਤੂੰ ਉਰਾ ਵੇ ਨਾ ਮੇਰੀ ਧੀ ਦੋਵੇਂ ਨਾ ਹੱਥ ਆਪਣੇ ਜਲਦੀ ਕਰ ਹੱਥ ਧੋ ਹੱਥ ਮੈਂ ਸ਼ੁਕਰ ਜਾਈ ਚਲ ਬਾਈ ਮੈਂ ਧੋ ਜਲਦੀ ਕਰ ਉੱਠੀ ਨਹੀਂ ਆ ਤੂੰ ਬਾਈ ਕੇ ਭੰਡੇ ਧੋ ਬਕਵਾਸ ਬੰਦ ਕਰ ਸ਼ੁਕਰ ਕਰਕੇ ਮੇਰਾ ਜੀ ਦੇ ਦਿਲ ਰਿਸ਼ਤਾ ਹੋਣ ਦਾ ਪਿਆ ਅੱਖੇ ਅੰਮੀ ਐਡੀ ਜਲਦੀ ਮੇਰਾ ਰਿਸ਼ਤਾ ਮੇਰਾ ਨਹੀਂ ਦਿਲ ਕਰਦਾ ਤੁਹਾਨੂੰ ਛੱਡਣ
ਸੋਹਣੀ ਤਰ੍ਹਾਂ ਲੂਹ ਤੋ ਤਿਆਰੀ ਕਰ ਠੀਕ ਹੈ ਹਲਕੀ ਹਲਕੀ ਸੁਰਖੀ ਲਾ ਕੇ ਅੱਖ 'ਚ ਕੱਜਲ ਦੀ ਤਾਰ ਛੇਕ ਕੇ ਅਤੇ ਤਾਂ ਆਵਣੇ ਠੀਕ ਹੈ ਆਹ ਗੱਲ ਸੁਣ ਮੇਰੀ ਤੂੰ ਆਹ ਮਹਿਮਾਨ ਆਉਂਦੇ ਪਹਿਲੇ ਘਰ ਅਤੇ ਸਾਹਮਣੇ ਨਾ ਆਵੀਂ ਅਤੇ ਜੇ ਸਾਹਮਣੇ ਆਵੀਂ ਨਾ ਤਾਂ ਇੰਝ ਬਣ ਕੇ ਆਵੀਂ ਜਿਵੇਂ ਤੈਨੂੰ ਕੋਈ ਬੱਜ ਲੱਗੀ ਹੋਈ ਅਤੇ ਨਾਲੇ ਠਹਿਰ ਇੱਕ ਮਿੰਟ ਮੈਂ ਆਉਂਦੀ ਪਈ ਹਾਂ ਮੇਰੇ ਵੱਲ ਵੇਖੀ ਨਾ ਆਹ ਮੂੰਹ ਤੇ ਮਲ ਪਾਓ ਪਤਾ ਨਾ ਲੱਗੇ ਕਿ ਤੂੰ ਚਿੱਟੀ ਹੈ ਠੀਕ ਹੈ ਆਹ ਆਪਣੇ ਆਪ ਨੂੰ ਮਿਟਾ ਕੇ ਰੱਖ ਮੈਂ ਜਿਹੜੀ ਗੱਲ ਕਰੇਂਦੀ ਪਈ ਨਾ ਤੇਰੇ ਫਾਇਦੇ ਵਾਸਤੇ ਕਰੇਂਦੀ ਪਈ ਹਾਂ ਆਹ ਇੰਝ ਕਰ ਪਾਓ ਆਹ ਧੋਵੀ ਨਾ ਪਈ ਇਤਨੀ ਦੇਰ ਪਰਾਣੇ ਵਧੇ ਰਵੇ ਨਾ ਇਤਨੀ ਦੇਰ ਆਹ ਜਿਹੜੀ ਅੱਖ ਅੰਨੀ ਅੰਨੀ ਸਾਈਡ ਤੇ ਕਰ ਬਾਬਾ ਮੇਰੇ ਅੱਗੂ ਚ ਰੱਖੇ ਨੀ ਹੈ ਦੋ ਇਹਨਾਂ ਦੁਬਾਰਾ ਬਾਹ ਕੇ ਆਹ ਜਿਹੜੀ ਤੇਰੀ ਅੱਖ ਐਂ ਰਵੇ ਮਲੂਮ ਹੋਵੇ ਤੂੰ ਪਾਣੀ ਹੈ ਇਹ ਗੱਲ ਮੇਰੀ ਯਾਦ ਰੱਖੀ ਤੇਰੇ ਮੂੰਹ ਤੋਂ ਕਲਵਾਂ ਲੱਥੀ ਤੇਰਾ ਮੈਂ ਉਹ ਹਸ਼ਰ ਕਰੇ ਸਾ ਤੂੰ ਜ਼ਿੰਦਗੀ ਜਾਗ ਦੇ ਸਤੈਸ ਆਏ ਤੇ ਮੂੰਹ ਤੇ ਕਪੜਾ ਮਤਾ ਪਈ ਮਾਰੇ ਅੰਮੀ ਆ ਇਹ ਸਾਰੀ ਲਾਈ ਰੱਖਾ ਇਹ ਕਪੜੇ ਸਹੀ ਨਹੀਂ ਆ ਬਦਲ ਲਵਾ ਕਪੜੇ ਸੋਹਣੇ ਮੇਰੀ ਦੀ ਕਰੀਮ ਲਾਜ਼ਰੀ ਸੁਰਖੀ ਦੀ ਲਾ ਤੇਰੀ ਸੋਹਣੀ ਤਰ੍ਹਾਂ ਮੇਰਾ ਦਿਲ ਆ ਭਾਂਡੇ ਧੋ ਬਾ ਕੇ ਜਲਦੀ ਜਲਦੀ ਇੱਕ ਚਿੱਕੜ ਗਾਇਬ ਤੇ ਕਰ ਜਲਦੀ ਕਰ ਤੇ ਆ ਅੱਖ ਤੇਰੀ ਜਿਹੜੇ ਮਹਿਮਾਨਾਂ ਦੇ ਸਾਹਮਣੇ ਆਵੇਂ ਕਾਣੀ ਹੋਵੇ ਕਿਵੇਂ ਇਹ ਖਵੀ ਖਾ ਕਿਵੇਂ ਕਰੇ ਸਬਰ ਇਹ ਨਹੀਂ ਨਹੀਂ ਜਿਵੇਂ ਉਹ ਦਿਲ ਪਕਾ ਕੇ ਵੇਖਣਾ ਅਹੀਂ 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 ਤੇਰਾ ਮੂੰਹ ਹੋਵੇ ਕਿਵੇਂ ਹਾਂ ਅਹੀਂ ਤੇਰਾ ਮੂੰਹ ਹੋਵੇ ਕੋਈ ਬੰਦੇ ਨੂੰ ਸ਼ੱਕ ਨਾ ਹੋਵੇ ਕਿ ਤੂੰ ਠੀਕ ਹੈ ਹਾਂ ਚਾਲ ਜਲਦੀ ਜਲਦੀ ਭਾਂਡੇ ਇੱਥੋਂ ਤੇ ਸਾਈਡ 'ਤੇ ਹੋਵੇ ਉੱਠ ਜਾ ਇੱਥੋਂ ਸ਼ੁਕਰ ਅਲਹਮਦੁਲਿਲਾ ਰਿਸ਼ਤਾ ਹੁੰਦਾ ਪਿਆ ਮੇਰਾ ਤਾਂ ਹਾਂ ਠਰ ਗਿਆ ਮੇਰਾ ਦਿਲ ਕਦਾਂ ਆਉਂਦਾ ਹਾਈ ਇਸ ਜੀਵਨ ਦੇ ਘਰ ਮੇਰੀ ਧੀ ਦਾ ਰਿਸ਼ਤਾ ਹੋਵੇ ਅਤੇ ਮੈਂ ਤਾਂ ਸੱਤ ਪਿਆਲੀਆਂ ਧੋਤੀਆਂ ਵੰਡ ਸਾਂ ਸ਼ੁਕਰ ਹੈ ਮੇਰੇ ਅੱਲਾ ਤੋਂ ਮੇਰੀ ਸੁਣ ਲੈ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਕੀ ਹਾਲ ਹੈ ਮੇਰਾ ਵੀਰਾ ਠੀਕ ਠਾਕ ਬੇਟਾ ਠੀਕ ਹੈ ਹਾਂਜੀ ਠੀਕ ਤਬੀ ਅਸਿਆ ਠੀਕ ਹੈ ਬਿਲਕੁਲ ਠੀਕ ਤੇ ਕਿਵੇਂ ਗਿਆ ਮਲੰਗੀ ਉਹ ਇੱਥੇ ਤੁਹਾਡੀ ਵਾਸਤੇ ਪਾਣੀ ਦਾ ਘੁੱਟ ਲੈਣ ਗਿਆ ਤੇ ਬਾਹੋ ਮੇਰੀ ਧੀ ਇੱਧੇ ਆ ਕਿਉਂ ਖਲੋ ਰਹੀ ਹੈ ਆਈ ਹੋ ਜਾ ਤੁਸੀਂ ਤੈਨੂੰ ਸਾਰੀ ਗੱਲ ਦੱਸੀ ਹੈ ਨਾ ਤੁਸੀਂ ਆਉਦੇ ਹੋ ਜੀ ਅੱਲਾ ਯਾ ਇਲਾ ਵੇਖ ਲੈ ਮੈਂ ਆਨੀਆ ਸਹੀ ਆ ਤੈਨੂੰ ਇਨਸਾਨ ਦੇ ਕੋਈ ਚੰਗੇ ਹੋਵੇ ਨਾ ਤਾਂ ਗਵਾਡੀ ਹੀ ਕੰਮ ਆਉਂਦੇ ਹੁਣ ਵੇਖ ਲੈ ਹਿੱਕੇ ਪਿੰਡ 'ਚ ਰਹਿੰਦੇ ਹਾਂ ਕਦੇ ਸੋਚਿਆ ਹੀ ਨਾ ਕਿ ਅਸੀਂ ਇੱਕ ਦੂਏ ਨਾਲ ਰਿਸ਼ਤੇ ਕਰ ਸਾਂ ਹੈ ਸ਼ੁਕਰ ਅੱਜ ਸਕਿਆ ਬੈਣ ਬਿਰਾਮਾ ਨਾਲ ਜਿਹੜੇ ਮੂੰਹ ਬੋਲੇ ਬੈਣ ਬਿਰਾਮ ਦੇ ਨਾ ਉਹ ਬਹੁ ਕਸਰੇ ਹੁੰਦੇ ਬਿਲਕੁਲ ਬਿਲਕੁਲ ਇੰਨੇ ਗੱਲ ਹੈ ਤੇ ਹੋਰ ਛੋਰਾਂ ਦਾ ਕੀ ਹਾਲ ਹੈ ਠੀਕ ਹੈ ਨਾ ਉਹ ਦੀਵਾਰ ਤਾਂ ਬਹੁ ਮਜ਼ਾਕ ਕਰਦੇ ਆ ਉਹ ਹੈ ਨਹੀਂ ਮਜ਼ਾਕ ਹੀ ਹੈ ਜਾਂ ਕੁਝ ਦਿਲ ਬਹੁ ਹੈ ਨਹੀਂ ਇੱਥੇ ਖੁਸ਼ ਹੋਏ ਖਲਨ ਟੱਪ ਟੱਪ ਕੇ ਪੈਮਦੇ ਆਣ ਅੱਛਾ ਮੈਂ ਗੱਲ ਕੀਤੀ ਇਹ ਤੋਂ ਤਾਂ ਅਹੀਂ ਨੂੰ ਨੱਚਣ ਲੱਗ ਗਏ ਇੱਥੋਂ ਕਿਤੇ ਗਈ ਛੋਏ ਰੋ ਪਤਾ ਨਹੀਂ ਆ ਚਾਲ ਆ ਬਾਰੂ ਪਾਣੀ ਇੱਥੋਂ ਤੇ ਪਰ ਉਹਦਾ ਤੁਰਕਾ ਕਰੋ ਚਾ ਆ ਤੇ ਆ ਕੌਣ ਹੈ ਇਹ ਕੌਣ ਹੈ ਇਹ ਆ ਪਰ ਪਾਣੀ ਚਾਲਾ ਰਾਟੂ ਰਹੀ ਹੋਈ ਹੈ ਇਹ ਇਹ ਮਲੰਗੀ ਦੀ ਭੈਣ ਤੇ ਨਾ ਆ ਭੈਣ ਇਹਨੇ ਪੂਰੀ ਸੂਰੀ ਜਈ ਹੈ ਤੇ ਛੋਦੀ ਪਾਗਲ ਜਈ ਹੈ ਇਹਨੇ ਕਲਾਤੀ ਚ ਮਜ਼ਦੂਰ ਹੈ ਅੱਛਾ ਤੇ ਬੜਾ ਔਖਾ ਛੋਦੀ ਗੁਜ਼ਾਰਾ ਕਰਨ ਦੀ ਵਧੀ ਹੈ ਅੱਛਾ ਤੇ ਆ ਪਰੂਏ ਨੂੰ ਆਖ ਲੱਗੇ ਚਲੋ ਪੁਰਾਣੇ ਜੀ ਬੈਠੇ ਨਹੀਂ ਨਹੀਂ ਬਿਮਾਰੀ ਕੋਈ ਨਹੀਂ ਸੋ ਅੱਛਾ ਅੱਛਾ ਉਹਨੇ ਰੰਗ ਦੀ ਹੈ ਜੀ ਤੇ ਭੇਡਾਂ ਰਹੀ ਸੋ ਅੱਖੀ ਤੇ ਓਏ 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 ਮੈਨੂੰ ਤਾਂ ਕਬਲਾ ਮਲੂਮ ਹੋਈ ਤੇ ਕਿਦੇ ਗਈ ਅੱਖਾ ਪਤਾ ਨਹੀਂ ਮੇਰੀ ਧੀ ਰਾਣੀ ਬੁਸ਼ਰਾ ਬੀਵੀ ਮੈਨੂੰ ਤਾਂ ਕਬਲਾ ਮਲੂਮ ਹੋਈ ਪੂਰਾ ਮੇਰਾ ਪੁੱਤਰ ਬਾਹਰ ਮੇਰੀ ਸ਼ਹਜ਼ਾਦੀ ਓਏ ਓਏ ਮੈਨੂੰ ਤਾਂ ਉਹ ਮਲ ਮਿਲ ਚਾਚੇ ਨੂੰ ਚਾਚਾ ਆਏ ਮਲੰਗੀ ਆ ਮੇਰਾ ਪੁੱਤਰ ਮਾਸ਼ਾਅੱਲਾ ਕੀ ਹਾਲ ਹੈ ਮੇਰਾ ਬੱਚਾ ਜੀ ਆਏ ਮੇਰੀ ਧੀ ਹੈ ਤੇਰੀ ਧੀ ਹੈ ਮੈਂ ਉਹ ਦੀਵਾਰ ਤੇ ਨਾ ਖੜਾ ਵੀ ਆਈ ਕਰ ਬੁਸ਼ਰਾ ਨੂੰ ਮਿਲਣ ਤਾਂ ਤੋਂ ਆਖਾ ਟਾਈਮ ਨਹੀਂ ਮੈਨੂੰ ਲੱਗਦਾ ਮਾਸ਼ਾਅੱਲਾ ਹੁਣ ਮੇਰੀ ਧੀ ਵੱਡੀ ਸਾਰੀ ਮਾਸ਼ਾਅੱਲਾ ਮਾਸ਼ਾਅੱਲਾ ਆਪੀ ਦੀ ਚਾਲ ਹੈ ਮੇਰੀ ਧੀ ਇੱਥੇ ਮਾਸ਼ਾਅੱਲਾ ਮੈਂ ਆਨੀਆ ਬਿਸਮਿਲਲਾ ਦੀ ਜੰਮੀ ਹੋਈ ਹੈ ਬਿਸਮਿਲਲਾ ਦੀ ਮੇਰੇ ਪੁੱਤਰ ਨਾਲ ਬਹੁਤ ਖਾਸੀ ਹੈ ਲਾ ਇਲਾ ਕਰਮਾ ਵਾਲੇ ਮੈਂ ਤਾਂ ਇੰਜ ਜਿਵੇਂ ਮਲੰਗੀ ਮੈਂ ਦੱਸਿਆ ਅੱਛਾ ਤੇ ਇੰਨੇ ਇੰਜ ਮੇਰੇ ਤਾਂ ਨੂੰ ਠੱਡ ਪਾਏਗੀ ਵਾਲੀ ਖਾਨ ਤੇ ਦੀ ਤਾਂ ਜੋੜੀ ਇੰਜ ਜੱਟ ਸੀ ਨਾ ਤੇ ਕੁਝ ਉਛਲਦਾ ਹੀ ਡੇਰ ਤੋਂ ਪਾਏ ਵਾਲੀ ਖਾਨ ਅੱਧੀ ਭੋਏ ਮੈਂ ਤੱਲੂ ਦੀ ਇਹਦੇ ਨਾਲ ਆਵਾਜ਼ ਛੋੜਨੀ ਤੱਲੂ ਦੀ ਹਾਂ ਉਹ ਤਾਂ ਹੈ ਜੀ ਪੂਰਾ ਸੂਰਾ ਜੀ ਆ ਤੇ ਕਿਸੇ ਦਾ ਕੰਮ ਦਾ ਮੁਰ ਹੋਰ ਮੈਂ ਥੋੜੀ ਅਰਸ਼ਾ ਹੈ ਹਾਂ ਮਾਸ਼ਾਅੱਲਾ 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 ਚੰਗੀ ਸੋਹਣੀ ਹੁਣ ਹੁਣ ਮੈਂ ਇੱਥੋਂ ਤਾਂ ਢੇਰ ਨਹੀਂ ਬਣੀਂਦਾ ਸਰੀਂਦਾ ਬਈ ਮੈਂ ਹੁਣ ਇਹਨੂੰ ਇੱਥੇ ਮੇਕਅਪ ਕਰਾਂ ਕਿਉਂਕਿ ਮੇਰੀ ਧੀ ਦਾ ਤਾਂ ਅੱਲਾ ਦਾ ਸ਼ੁਕਰ ਹੈ ਮੇਰੇ ਯਾਰ ਰੰਗ ਚਿੱਟਾ ਗੋਰਾ ਬਖਦੀ ਇਹਦੂ ਵੇਦਾ ਪਿਆ ਮਜਾਲ ਹੈ ਜੇ ਕੋਈ ਕਰੀਮ ਜਾਂ ਕਾਸ਼ਾ ਲਾਈ ਹੋ ਵੋ ਸੋ ਕਰੀਮ ਹੀ ਕਾਨੇ ਲੈਂਦੀ ਨਾ ਮੇਰੀ ਧੀ ਦਾ ਤਾਂ ਰੰਗ ਹੈ ਮੋੜੀ ਰੰਗ ਹੈ ਇਹਨੇ ਮਾਸ਼ਾਅੱਲਾ ਮਾਂ ਤੇ ਗਈ ਹੈ ਵੇਖ
ਉਸੇ ਚਿੱਟੀ ਗੋਰੀ ਹੈ ਬਖਦੀ ਹੈ ਇਹਨੇ ਸੰਤ ਤਾਂ ਮਨਜ਼ੂਰ ਹੈ ਚਾਚਾ ਮੇਰੀ ਮਾਂ ਤਰਬੀਅਤ ਮੇਰੀ ਮੂੰਹ ਬਹੁਤ ਚੰਗੀ ਕੀਤੀ ਹੋਈ ਹੈ ਇਹ ਤਾਂ ਹੁਣ ਮੈਨੂੰ ਪਤਾ ਲੱਗਦਾ ਨਹੀਂ ਪਿਆ ਇਹ ਮੈਂ ਦੱਸਿਆ ਹੈ ਬਈ ਪਿਓ ਨੂੰ ਪਿਓ ਮਾਂ ਨੂੰ ਮਾਂ ਤੇ ਸੋਹਣੀ ਤਰ੍ਹਾਂ ਸਹੁਰੇ ਘਰ ਨੂੰ ਵੀ ਇੰਜ ਬਣਾ ਕੇ ਰੱਖਣਾ ਹੀ ਨਾ ਜਿਵੇਂ ਇੱਥੇ ਆਪਣੇ ਆਏ ਗੋਹੇ ਪਰਸੋਂ ਪਈ ਮਾਰੇ ਮੰਜੀ ਤੂੰ ਥੱਲੇ ਲੱਤ ਨਹੀਂ ਲਾਵਣ ਦੇਂਦੀ ਮਲੰਗੀ ਦੀ ਭੈਣ ਨਾ ਪੁੱਛ ਮੇਰਾ ਵੀਰਾ ਬਸ ਮੁੜ ਸ਼ੋਧੀ ਦਾ ਮਾਂ ਪਿਓ ਮੋਏ ਹੋਇਆ ਹਾਂ ਨਾਲ ਲਾਈ ਬੈਠੀਆਂ ਹੋਰੇ ਦੀ ਹਾਲਤ ਕਾਈ ਨਹੀਂ ਤੇ ਦੇਖੋ ਰੰਗ ਸੰਗ ਚਿੱਟਾ ਕਰਾਇਆ ਵਾ ਸ਼ੋਧੀ ਦਾ ਲਾਇਆ ਹੀ ਲਾਉਣੇ ਨੂੰ ਕਹਿ ਲੈਣਾ ਜਿਹੜੀ ਇਹਦੀ ਹਾਲਤ ਹੈ ਹਾਂ ਕਹਿ ਲੈਣਾ ਇਸ ਨੂੰ ਤੌਬਾ ਕਰੀਏ ਤਾਂ ਵੀ ਇਹ ਪਾਣੀ ਲਵਣ ਗਏ ਨੇ ਹਾਂ ਉਹ ਗਏ ਹੋਣ ਤਾਂ ਇੰਤਾ ਪਤਾ ਮੇਰੀ ਦੀ ਦੂਰ ਹੈ ਥੋੜਾ ਜਿਹਾ ਤੇ ਮੁੜ ਆਉਂਦੇ ਤੁਹਾਨੂੰ ਟਾਈਮ ਲੱਗ ਹੀ ਜਾਵਣਾ ਜ਼ਹਿਰੀ ਗੱਲ ਹੈ ਭਾਵੇਂ ਦੁਕਾਨ ਬੰਦ ਹੋਵੇ ਉਹ ਤਾਂ ਪੜਿਆ ਕੋਈ ਨੀ ਤੇ ਮੁੜ ਪੱਕੀ ਗੱਲ ਦੁਆ ਖੈਰ ਸਮਝੋ ਦੁਆ ਖੈਰ ਦੀ ਤੂੰ ਮੇਰੀ ਗੱਲ ਸੁਣੋ ਬਹਿ ਕੇ ਸਮਝ ਸਾਰੀਆਂ ਗੱਲਾਂ ਦੀ ਹੈ ਨਾ ਹੈ ਇਹ ਗੱਲਾਂ ਸਾਰੀਆਂ ਬਹਿ ਕੇ ਨਾ ਤੇ ਆਰਾਮ ਨਾਲ ਕਰੀਂਦੀਆਂ ਤੂੰ ਹੁਣ ਅੰਦਰ ਜਾ ਹੈ ਤੇ ਮੁੜ ਬਾਕੀ ਜਿਹੜਾ ਇਹ ਜਿਹੜੀਆਂ ਗੱਲਾਂ ਹੋਈਆਂ ਉਹ ਬਹਿ ਕੇ ਮੁੜ ਕਰ ਲੱਸਾਂ ਠੀਕ ਹੈ ਮੇਰਾ ਮੰਗਾ ਤੂੰ ਅੰਦਰ ਜਾ ਹੁਣ ਪੱਕੀ ਗੱਲ ਸੁਣ ਜੀ ਆ ਮੈਂ ਤਾਂ ਪੱਕੇ ਤੇ ਲੱਤਾਂ ਰੱਖ ਕੇ ਆਈ ਆ ਉਹ ਕਿਵੇਂ ਇਹ ਆ ਵੇਖ ਮੈਂ ਤਾਂ ਆਖਿਆ ਆਪਣੀ ਭਰਜਾਈ ਨੂੰ ਮੈਂ ਪਵਾ ਕੇ ਆਸਾਂ ਤੇ ਪਵੈਂਦੀ ਕਿਉਂ ਨੂੰ ਬੈਠੀ ਕਿਉਂ ਉਹ ਰਸਾ ਬੁਸ਼ਰਾ ਜੀ ਉਰਾ ਮੇਰੀ ਧੀ ਧਿਆਨ ਕਰੇ ਮਲੰਗੀ ਦੀ ਭੈਣ ਕਿਦਾਂ ਨੇੜੇ ਨਾ ਹੋਵੇ ਹਾਂਜੀ ਅੱਬਾ ਬਾਸ ਚੱਕਰ ਉਰਾ ਬਾਜ ਕੇ ਆ ਮੇਰੀ ਧੀ ਆ ਵੇਖ ਇਹਦੂ ਵੇਖੋ ਤੇਰੀ ਨਿਨਾਣ ਤਾਂ ਬਹੁਤ ਚੰਗੀ ਹੈ ਇਹਦੂ ਵੇਖੋ ਪਿਆਦੀ ਮੈਂ ਤਾਂ ਨਿਸ਼ਾਨੀ ਰੱਖ ਕੇ ਜਾਵਣੀ ਹੈ ਹੁਣ ਮੇਰੇ ਪੁੱਤਰ ਤੂੰ ਸਾਡੀ ਹੈ ਲੈ ਹੁਣ ਨਿਸ਼ਾਨੀ ਹੋ ਗਏ ਬਿਸਮਿਲ੍ਲਾ ਕਲਮਾ ਮੁਹੰਮਦ ਦਾ ਪੜ ਕੇ ਮੰਗ ਲੈਨੇ ਆ ਦੁਆ ਖੈਰ ਹੀ ਕਰ ਲਵੋ ਜੀ ਜੀ ਬਿਲਕੁਲ ਦੁਆ ਖੈਰ ਦੀ ਅੱਲਾ ਪੱਕਾ ਬਿਸਮਿਲ੍ਲਾ ਜੀ ਜੀ ਅੱਲਾ ਪਾਕ ਇਹਨਾਂ ਦਾ ਜੋੜ ਬਣੇ ਸੀ ਤੇ ਖੁਸ਼ ਖੁਰਮ ਸਾਰੀ ਜ਼ਿੰਦਗੀ ਆਬਾਦ ਦੇ ਆਮੀਨ ਸ਼ਾਦ ਰਹਿਣ ਦੀ ਲਾਈ ਆਮੀਨ ਚਲੋ ਠੀਕ ਹੈ ਸ਼ੁਕਰ ਤੇ ਖਾ ਲਈ ਆ ਗਿਆ ਉਹ ਛਾ ਨੂੰ ਮੈਂ ਮੋਟਰਸਾਈਕਲ ਤੇ ਘਲੇ ਆ ਅੱਛਾ ਉਹ ਲਈ ਆਮਦਾ ਅੰਗੂਠੀ ਪਾਈ ਜਾਂਦੇ ਤੇ ਆਪਣੀ ਕੀਤੀ ਜਾਂਦੇ ਨਿਸ਼ਾਨੀ ਰੱਖੀ ਹੁਣ ਮੇਰੀ ਭਰਜਾਈ ਬਣ ਗਈ ਹੈ ਉਹ ਅਲੀ ਖਾਨ ਕਾ ਰਿਸ਼ਤਾ ਦੀ ਦਾ ਪੱਕਾ ਹੋ ਗਿਆ ਅਲੀ ਖਾਨ ਨਾਲ ਅਲੀ ਖਾਨ ਮੈਨੂੰ ਦਿਓ ਆ ਮੈਂ ਤਾਂ ਮੰਨ ਤੇ ਮੈਂ ਜੋ ਬੈਠੀ ਆ ਦੁਆ ਖੈਰੀ ਹੋ ਗਈ ਏ ਮੰਗਣੀ ਹੋ ਗਈ ਆ ਵੇ ਦਰੂ ਅਸਾ ਤਾਂ ਉਹ ਮੁੰਦਰੀ ਪਵਾ ਛੋੜੀ ਅੱਛਾ ਮੈਂ ਹੁਣ ਇਹ ਗੱਲ ਮੋੜ ਪਈ ਆਨੀ ਆ ਜੀ ਆ ਤੱਲੂ ਤੇ ਮੇਰੀ ਧੀ ਦਾ ਜੋੜ ਕੋਈ ਨਹੀਂ ਮੈਂ ਧੀ ਅਲੀ ਖਾਨ ਨੂੰ ਦਿੱਤੀ ਠੀਕ ਏ ਅਲੀ ਖਾਨ ਨੂੰ ਦਿੱਸਾਂ ਹਾਂ ਇਹ ਯਾਦ ਰੱਖਿਆ ਇਹ ਜਿੱਤ ਸੀ ਅਲੀ ਖਾਨ ਨਾਲ ਹਾਂ ਵੇਖ ਮਾਸ਼ਾਅੱਲਾ ਜੋੜੀ ਐਂ ਜੇ ਅੱਲਾ ਇਹਨਾਂ ਨਜ਼ਰ ਨਾਲ ਕੀ ਗੱਲ ਹੈ ਮਲੰਗੀ ਯਾਰ ਕੁਝ ਨਹੀਂ ਭਾਉ ਕੁਝ ਨਹੀਂ ਕੁਝ ਨਹੀਂ ਹੈ ਮੈਨੂੰ ਖੁਸ਼ੀ ਦੀ ਗੱਲ ਮੇਰੀ ਧੀ ਤਾਂਗੇ ਲੱਗਦੀ ਪਈ ਹਾਂ ਜੀ ਚਲਿਏ ਤੇ ਚਲੋ ਮੁੜ ਹੁਣ ਕੋਈ ਨੇਕ ਦਿਹਾੜਾ ਬਣਾਈਨੇ ਆ ਤੇ ਅੱਲਾ ਦੇ ਹੁਕਮ ਨਾਲ ਹੀ ਨਾਂ ਦਾ ਕੋਈ ਹੁਣ ਨਿਕਾਹ ਕਰਸਾ ਤੇ ਅੱਲਾ ਪਾਕ ਤੁਹਾਨੂੰ ਵੀ ਖੁਸ਼ੀ ਨਸੀਬ ਕਰੇ ਤੇ ਮੈਨੂੰ ਵੀ ਇਹ ਦੇ ਵੇਖਣਾ ਨਸੀਬ ਕਰੇ ਹੁਣ ਤੈਨੂੰ ਤਾਂ ਪਤਾ ਮਾਂ ਪਿਓ ਦੀ ਖੁਸ਼ੀ ਦਾ ਦੇ ਤਾਂ ਇਹੋ ਹੁੰਦਾ ਹੈ ਜਾ ਮੇਰੀ ਧੀ ਅੰਦਰ ਠੀਕ ਹੈ ਸ਼ੁਕਰੀਆ ਮੇਰਾ ਪੁੱਤ ਚਲ ਠੀਕ ਹੈ ਬਾਜੀ ਠੀਕ ਹੈ ਅੱਲਾ ਚੰਗਾ ਮੜਾ ਸਜਾਨੇ ਆ ਜੀ ਅੱਲਾ ਨੂੰ ਸੌਕ ਕੇ ਨਾਰਾਜ਼ ਨਹੀਂ ਹੋਵਣਾ ਤੈਨੂੰ ਪਤਾ ਅੱਡਾ ਢੇਰ ਸਾਰਾ ਦੂਰ ਹੈ ਇਹ ਮੋਏ ਨੂੰ ਆਉਂਦਾ ਸਾਈਕਲ ਚਲਾਉਣਾ ਹੀ ਕੋਈ ਨਹੀਂ ਪਾਣੀ ਨਹੀਂ ਲਿਆ ਸਕਿਆ ਨਾਰਾਜ਼ ਨਹੀਂ ਹੋਵਣਾ ਚਲ ਕੋਈ ਨਹੀਂ ਨਾਰਾਜ਼ ਨਹੀਂ ਹੁਣ ਮੋੜ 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 ਮੁਬਾਰਕ ਹੈ ਮੋੜ ਮੋੜ ਖੈਰ ਮੁਬਾਰਕ ਹਾਂ ਖੈਰ ਦੁਆ ਹਲਾ ਤੋਰੇ ਠੀਕ ਹੈ ਇਹ ਤੂੰ ਮੈਨੂੰ ਦੱਸੋ ਤੈਨੂੰ ਮੌਤ ਪਾਏ ਗਈ ਹੈ ਧੀ ਦਾ ਸੁਣ ਕੇ ਕਿ ਤੇਰੀ ਧੀ ਦਾ ਹੋਇਆ ਇੱਦੇ ਹੈ ਮੈਨੂੰ ਤਾਂ ਆਵਣ ਦਿੰਦੀ ਉਹ ਹਰ ਗੱਲ ਹੀ ਕਾਲੀ ਕਰੇ ਨਹੀਂ ਤੈਨੂੰ ਚੜੇ ਫਾਸੀ ਮਸ਼ਵਰਾ ਤੈਨੂੰ ਮੈਂ ਦਿੱਤਾ ਜੀਵਨ ਦੇ ਘਰ ਆਲਾ ਤੂੰ ਅੱਗਾ ਢਾਡ ਅੱਗੋ ਧੀ ਦਾ ਬਹਿਣ ਦਾ ਮਸ਼ਵਰਾ ਦਿੰਦਾ ਵੱਤਿਆ ਪਰ ਮੈਂ ਧੀ ਦਾ ਘਰ ਬਹਿਣ ਦਾ ਕਰਨਾ ਉਹ ਹੈ ਕਿਦੇ ਇੱਧੇ ਬਾਹਰ ਗਈ ਹੈ ਗਾਂ ਸੱਟਣਾ ਉਹ ਆਈ ਨਹੀਂ ਖਲੇਤੀ ਓਏ ਆਈ ਕੀ ਕੀਤੀ ਵਦੀ ਉਹ ਕੀ ਕੀਤੀ ਬਣੀ ਹੈ ਇਹ ਓਏ ਆ ਮੂੰਹ ਤੇ ਕੀ ਆਈ ਭਾਈ ਮੇਰੇ ਮੂੰਹ ਤੇ ਤਾਂ ਕੁਛ ਵੀ ਨਹੀਂ
ਅਕ ਮੇਰੇ ਮੂੰਹ ਤੇ ਕੁਝ ਨਹੀਂ ਮੂੰਹ ਕੱਟ ਕਾਲਾ ਮੂੰਹ ਕੀਤੀ ਖਲੀਏ ਕੀ ਕੀਤਾ ਈ ਓ ਭਾਈ ਸਵਾ ਸੱਟਣ ਗਈ ਤੇ ਮੇਰੇ ਖਿਆਲ ਹੈ ਮੇਰੇ ਮੂੰਹ ਤੇ ਪੈ ਗਿਆ ਓ ਜਾ ਮੂੰਹ ਧੋ ਓ ਮੇਰੀ ਦੀਕੇ ਕਰੇਂਦੀ ਪਈ ਏ ਵੱਡੀ ਸਾਰੀ ਏ ਸਾਬਣ ਨਾਲ ਧੋ ਸੋਣੀ ਤੇਰਾ ਮੂੰਹ ਸਾਫ਼ ਕਰ ਲੋ ਕੱਲ ਨੂੰ ਕੋਈ ਤੇਰੇ ਰਿਸ਼ਤੇ ਵਾਸਤੇ ਉਸੇ ਤੇ ਮੋੜ ਹਾਲਾ ਤੇ ਇਦੂ ਵੇਖ ਲਾ ਆ ਇਹ ਦੇ ਅੱਕਾ ਲੈ ਹੁਣ ਵੇਦਾ ਪਿਆ ਹਜੇ ਤੈਨੂੰ ਮੈਂ ਮਾੜੀ ਲੱਗਨੀ ਆ ਬਾਹਰ ਸਵਾ ਸੱਟਣ ਗਈ ਸਾਰੀ ਸਵਾ ਆਪਣੇ ਮੂੰਹ ਤੇ ਦੀਕੇ ਆ ਇਹਦਾ ਰਿਸ਼ਤਾ ਕਾਹ ਵੇਖਣਾ ਹੁਣ ਮੋੜਈਆ ਗੱਲ ਏ ਨਾ ਮੇਰੇ ਕਸੂਰ ਸਾਰੇ ਬਣਾਈ ਖਲੋਤਾ ਨਹੀਂ ਤੇਰਾ ਕਸੂਰ ਜ਼ਰੀ ਦਾ ਹੀ ਕੋਈ ਨਹੀਂ ਮੈਨੂੰ ਸਾਰਾ ਪਤਾ ਉਰਾਵੇਂ ਨਾ ਮਾਨੂਰ ਕਮਲੀਏ ਤੇਰਾ ਕਸੂਰ ਕੌਣ ਮਣਾਇੰਦਾ ਆ ਵੇਖਾਂ ਭੈਣ ਮੇਰੀ ਆ ਚਾਰ ਵਾਰੀ ਮੂੰਹ ਤੇ ਚੱਟ ਮਾਰ ਕੇ ਇਹਨੂੰ ਧੋ ਚੰਗੀ ਤਰ੍ਹਾਂ ਤੇ ਇਹ ਜਿਹੜਾ ਏ ਨਾ ਇਹ ਸਾਫ਼ ਹੋਵੇ ਤੇਰਾ ਮੂੰਹ ਇਹ ਗੱਲ ਮੇਰੀ ਯਾਦ ਰੱਖ ਲੈ ਕੱਲ ਨੂੰ ਕੋਈ ਰਿਸ਼ਤੇ ਵਾਲਾ ਵੀ ਆਉਂਦਾ ਜਾ ਮੂੰਹ ਧੋ ਕੇ ਮੇਰੀ ਗੱਲ ਸੁਣ ਸੋਣੀ ਏ ਚਿੱਟੀ ਤੇ ਇਹਦੂ ਵੇਖ ਸਾਰੀ ਕਾਲੀ ਹੋਈ ਖਲੀਏ ਸ਼ਾਬਾਸ਼ ਜਾ ਮੇਰੀ ਦੀ ਉੱਥੇ ਮੂੰਹ ਧੋ ਨਲਕੇ ਤੇ ਜਾ ਆਖੇ ਲੱਗੀ ਕਰ ਬੜੀਏ ਮੈਂ ਤੇਰੀ ਬੇਸ਼ੱਕ ਭਰਜਾਈਆਂ ਤੇਰੀ ਮਾਂ ਰਿਸ਼ਤੇ ਚ ਜਾ ਲੱਗਨੀ ਆ ਮੈਂ ਵੱਡੀਆਂ ਭਰਜਾਈਆਂ ਮਾਵਾਂ ਦੀ ਜਾ ਆਉਂਦੀਆਂ ਨੋ ਬਿਲਕੁਲ ਮਾਵਾਂ ਦਾ ਹੱਕ ਮੇਰਾ ਪੂਰਾ ਹੱਕ ਕਿ ਤੈਨੂੰ ਸਿੱਧੀ ਡਿੰਗੀ ਆਖਣੀ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਮਾਵਾਂ ਦਾ ਹੱਕ ਅਦਾ ਕੀਤੀ ਬੈਠੀ ਹਾਂ ਮਲੰਗੀ ਹੁਣ ਖੁਸ਼ ਤਾਂ ਹੈ ਉਹਦੇ ਵਿੱਚ ਮੈਂ ਬੜਾ ਖੁਸ਼ ਖੁਸ਼ਰਾ ਜੀ ਅਤੇ ਉਰਾਵੇ ਨਾ ਮੇਰੀ ਦੀ ਭੈੜਾ ਵੇਖ ਲਾ ਸਾਡੇ ਤਾਂ ਨਸੀਬ ਖੁੱਲ ਗਏ ਬਿਲਕੁਲ ਜੀ ਅੰਮੀ ਇਹਦੂ ਵੇਖੋ ਆਏ ਅੱਧੇ ਤੋਲੇ ਦੀ ਤਾਂ ਹੈ ਇਹਦੂ ਵੇਖੋ ਮੁੰਦਰੀ ਪਾ ਗਏ ਨੇ ਮੈਂ ਤੈਨੂੰ ਆਖਿਆ ਉਹ ਚੰਗੇ ਭਲੇ ਫਰਦੇ ਸਰਦੇ ਉਹਨਾਂ ਦਾ ਚੋਣ ਹੱਥ ਪਾਉਂਦਾ ਹੈ ਹਨਾ ਹੱਥ ਰੱਖ ਸਿਰ ਤੇ ਧੀ ਦੇ ਤੇ ਪਰ ਮੂੰਹ ਕਰਕੇ ਡਰੀ ਹੋਏ ਤੇ ਤਰੱਠੀ ਹੋਈ ਗਾਰ ਵੇ ਨਾ ਹੈ ਕੋਈ ਨੂੰ ਖੁਸ਼ ਦਿਲੋਂ ਬਤੀਦਾ ਹੋ ਗਈ ਖੁਸ਼ਾ ਖੁਸ਼ਾ ਹੋ ਪੀੜ ਵੜ ਗਈ ਹੈ ਡੇਡੇ ਚੋ ਆ ਬਾਬਾ ਮੈਂ ਖੁਸ਼ ਆ ਮੈਂ ਖੁਸ਼ ਆ ਹਾਂ ਅਬੂ ਜੀ ਮੈਨੂੰ ਤੇ ਲੱਗਦਾ ਤੁਸੀਂ ਕੋਈ ਨਹੀਂ ਖੁਸ਼ ਹੋਏ ਲੱਗਦਾ ਤੈਨੂੰ ਹੋਵੇ ਤੇਰੇ ਮਾਮੇ ਸਿਰ ਤੇ ਐਨੋ ਅੱਲਾ ਉਹਨਾਂ ਦੀ ਜ਼ਿੰਦਗੀ ਕਰੇ ਉਹਨਾਂ ਆਖਿਆ ਸਾ 2 ਲੱਖ ਦਾ ਬੈੱਡ ਦੇਵਣਾ ਹੈ ਦੀ ਨੂੰ ਜਦਾਂ ਦੀ ਸਾਡੀ ਪਰਨੀਵਣਾ ਹੈ ਇਹਦੀ ਕਮਾਈ ਵਾਲ ਵੇਦੇ ਪੈਣ ਉਹਨੇ ਵੀ ਮੇਰੀਆਂ ਪੇਕੀਆਂ 2 ਮੱਝੀ ਖਲੋਤੀਆਂ ਨੇ ਇੱਕ ਮੱਝ ਮੈਂ ਤੈਨੂੰ ਆਪ ਦੇਵਣੀ ਹੈ ਪਰੇਸ਼ਾਨ ਨਾ ਹੋ ਯਾ ਅਮੀ ਜੀ ਤੁਸੀਂ ਰੱਖ ਲਓ ਜੇ ਸਿਰ ਮੋੜ ਤੁਸੀਂ ਮੇਰਾ ਨਿਕਾਹ ਕਰਿਓ ਅਸੀਂ ਮੈਨੂੰ ਮੱਲੇ ਵਾਲੇ ਪੁੱਛਣ ਆਉਂਦੇ ਨੇ ਬਾਕੀ ਦੇ ਰਿਸ਼ਤਾ ਹੋਏ ਉਦੋਂ ਤੀ ਕਿਰਪਾਈ ਰੱਖੀਂਦੀ ਏ ਇਹ ਇੱਕ ਨਮੈਸ਼ ਹੁੰਦੀ ਏ ਇਹ ਵਿਖਿੰਦਾ ਮੁੜ ਬੰਦੇ ਵੇਖ ਕੇ ਸੜਦੇ ਨੇ ਇਹ ਤਾਂ ਵੇਖਣ ਵਾਸਤੇ ਅੱਧੇ ਤੋਲੇ ਦੀ ਮੁੰਦਰੀ ਪਾ ਗਏ ਹੈ ਤੇ ਜਦਾਂ ਇਹਨੇ ਸ਼ਾਦੀ ਕੀਤੀ ਏ ਕੀ ਕਰੇ ਸਨ ਇਹ ਗੱਲ ਮੇਰੀ ਯਾਦ ਰੱਖੀ ਉੱਠੀ ਖਲੋ ਘਰ ਦਾ ਕਰ ਲਾ ਠੀਕ ਹੈ ਹਾਂ ਮਲੰਗੀ ਮੈਨੂੰ ਲੱਗਦਾ ਤੇਰੇ ਡੇਢੇ 'ਚ ਕੋਈ ਚੋਰ ਏ ਮੇਰੇ ਡੇਢੇ ਕੋਈ ਚੋਰ ਨੇ ਹਾਂ ਤੂੰ ਚੁੱਪ ਕਰਕੇ ਦੀ ਕਰ ਮੈਂ ਵਿੱਚ ਚੋਕ ਕਰਾਂਦਾ ਨਹੀਂ ਨਾਲ ਹੈ ਨਾ ਮੈਂ ਨਾਲ ਹਾਂ ਹਾਂ ਤੇ ਕਦੀ ਤਨ ਮੈਂ ਜ਼ਿੰਦਗੀ 'ਚ ਗੱਲ ਯਾਦ ਦੀ ਬੈਸਾਂ ਕਿ ਬਾ ਮੋੜ ਕਦੀ ਮੌਕਾ ਆਇਆ ਤੇ ਮੈਂ ਯਾਦ ਦੀ ਬੈਸਾਂ ਤੇ ਮੈਂ ਇਹਨੇ ਕੇ ਯਾਦ ਦੀਵਾਵਣੇ ਦੀਨ ਜਵਾਬ ਚ ਦੀਵਾ ਤੇ ਭੈਣ ਚ ਦੇ ਉਹ ਮੈਂ ਭੈਣ ਨੂੰ ਕਿਉਂ ਪਰਨਾਵਣਾ ਹੈ ਉਹ ਨਹੀਂ ਥਾਈ ਮੇਰੇ ਬੂਹੇ ਤੇ ਹੀ ਮਰ ਸੀ ਮੈਂ ਨਾ ਪਰਨੇ ਹਾਂ ਹਾਂ ਮੈਂ ਨਹੀਂ ਅੱਗਾ ਜਾ ਮੇਰਾ ਸਿਰ ਨਾ ਖਾ ਤੇ ਮੇਰੇ ਨਾ ਮਾਂ ਤੇ ਡੰਮ ਘਾਤੋ ਮੈਂ ਪਹਿਲੂ ਇਸ ਤੋਂ ਪੁੱਛਣਾ ਵੀ ਤੂੰ ਸਵਾ ਮੂੰਹ ਤੇ ਕਿਵੇਂ ਸੱਟੀ ਏ ਦੋਲੇ ਹੀ ਮੂੰਹ ਜੀ ਭਾਈ ਉਤਲਾ ਕੀਤਾ ਕਰ ਭਰਾ ਦੇ ਅੱਗੇ ਵੱਡੀ ਸਾਰੀ ਲੈ ਮੇਰੀ ਨਿਨਾਣ ਕੋਈ ਕਿਸੇ ਤੋਂ ਮਾੜੀ ਇਹਦੇ ਵਿੱਚ ਚੰਨਾ ਤੇ ਤਾਰਿਆਂ ਰੰਗੀ ਏ ਇਹਦੀ ਵਾਸਤੇ ਵੀ ਕੋਈ ਅੱਲਾ ਨੇਕ ਨਸੀਬ ਬਣਈ ਸੀ ਤੇ ਚੰਗਾ ਰਿਸ਼ਤਾ ਲਾਇਆ ਉਸੇ ਹੈ ਇਹ ਕਿਹੜੇ ਕਿਸੇ ਤੋਂ ਕੰਮ ਏ ਗੱਲ ਸੁਣ ਮੇਰੀ ਆਹ ਗੱਲ ਦਾ ਕਦੀ ਵੀ ਰਾਜ਼ ਖੁੱਲ੍ਹਾ ਕੇ ਤੇਰੇ ਮੂੰਹ ਤੇ ਆਹ ਕਲਵਾ ਮੈਂ ਲਾਈਏ ਤੇ ਇਹ ਵੇਖੀ ਬਾ ਜੀਂਦੀ ਮੈਂ ਤੈਨੂੰ ਨਾ ਛੱਡੇ ਸਾਂ ਮੱਤਾਂ ਕਦੀ ਬਿਰਾਂ ਨੂੰ ਦੱਸੇ ਪਈ ਕਿ ਭਰਜਾਈ ਮੇਰਾ ਮੂੰਹ ਇੰਜ ਕੀਤਾ ਹਾਂ ਉਹਨੇ ਇੱਕ ਗੱਲ ਤਾਂ ਮੈਂ ਇਸ ਵਾਸਤੇ ਕੀਤਾ ਵੀ ਉਹ ਚੋਰੇ ਐਡਾ ਸਾਰਾ ਤ੍ਰਿਡਾ ਜਿਹਾ ਉਹ ਤੇਰੇ ਕਾਬਿਲ ਹੀ ਨਾ ਆਈ ਇਸ ਵਾਸਤੇ ਵੀ ਤੂੰ ਇਹ ਵਡੇਰੀ ਸਮਝਦਾਰ ਤੇਰੀ ਵਾਸਤੇ ਤਾਂ ਕੋਈ ਸੋਹਣਾ ਚੋਰ ਚਾਹੀਦਾ ਜਿਹੜਾ ਸਮਝਦਾਰ ਤੇ ਪੜ੍ਹਿਆ ਲਿਖਿਆ ਤੇ ਚੰਗਾ ਜ਼ਹੀਨ ਚੋਰ ਹੋਵੇ ਆਖਿਰ ਤੂੰ ਆਪ ਹੀ ਤਾਂ ਐਡੀ ਸੋਹਣੀ ਹੈ ਸ਼ਾਬਾਸ਼ ਤੂੰ ਇਹ ਨਾ ਸੋਚੀ ਕਿ ਤੇਰੀ ਭਰਜਾਈ ਤੇਰੀ ਕਣ ਮਾੜੀ ਹੈ ਮੈਂ ਤੇ ਬਹੁਤ ਚੰਗੀ ਹਾਂ ਤੇ ਮੈਂ ਤਾਂ ਤੈਨੂੰ ਹਮੇਸ਼ਾ ਬੁਸ਼ਰਾ ਦੇ ਨਾਲ ਸਮਝਿਆ ਹਾਂ ਪਰੇਸ਼ਾਨ ਨਾ ਹੋਈ ਕਰ ਤੂੰ ਸਾਰੀ ਜ਼ਿੰਦਗੀ ਤੈਨੂੰ ਪਰਨਾਇਆ ਕਿਸੇ ਨਾ ਹੁਣ ਮੇਰੀ ਧੀ ਦਾ ਟਾਈਮ ਹੈ ਪਰਨੀਵਣ ਦਾ ਤੇ ਹੁਣ ਤੈਨੂੰ ਪਤਾ ਲੱਗ ਗਿਆ ਕਿ ਮੈਂ ਤੇਰੀ ਸ਼ਾਦੀ ਕਰੇ ਸਵਾ ਵੱਡੀ ਆਈ ਹੈ ਕਿਹਦੇ ਗਏ ਅੱਜ ਘਰ ਦੇ ਕੋਈ ਨਜ਼ਰ ਨਹੀਂ ਆਉਂਦਾ ਵੀ ਬੰਦੇ ਸਾਰੇ ਕਿਹਦੇ ਲੱਗ ਗਏ ਭਾਈ ਤੱਲੂ ਏ ਆ ਗਿਆ ਮੇਰਾ ਪੋਤਰਾ ਕੀ ਹੋਇਆ ਕਿਤੇ ਗਿਆ ਤੇਰੇ ਡੇ ਪਰੇਸ਼ਾਨ ਕਿਉਂ ਹੋ ਕੀ ਹੋਇਆ ਤੇਰੇ ਮੂੰਹ ਤੋਂ ਤਾਂ ਨਹੀਂ ਲੱਗਦਾ ਪਿਆ ਜਿਵੇਂ ਤੇਰੇ ਕੋਲ ਕਿਸੇ ਗਿਰਾਂ ਖੋਲ ਲਿਆ ਇਵੇਂ ਸਮਝ ਲਾ ਅਸਾਂ ਤੇਰਾ ਰਿਸ਼ਤਾ ਲਾਉਣ ਗਿਆ ਸੀ ਤੇ ਮੋੜ ਉਹ ਨਾ ਘਰ ਛੱਡੀਏ ਇਹ ਸਿਰ ਗਈ ਆ ਮੇਰਾ ਤਰਾ ਕਾਰਡ ਛੱਡ ਮੈਂ ਕਿ ਭਾਵੇਂ ਕੋ ਨੁਕਸ ਕਾਰਡ ਛੱਡ ਨੁਕਸ ਤੇ ਤੋੜ ਲੈ ਤੇਰਾ ਤੇਰਾ ਨਹੀਂ ਤੇਰਾ ਰਿਸ਼ਤਾ ਪੱਕਾ ਹੋਣ ਤੇ ਤੇਰੇ ਨਾਲ ਮੈਂ ਕੀ ਕਰੇ ਸਾਂ ਵੇਖੀ ਤੂੰ
ਹਾਏ ਇੱਕ ਤਾਂ ਮੈਂ ਸ਼ਾਲਾ ਸਾਰੀ ਜ਼ਿੰਦਗੀ ਤਾਂ ਸਾਹ ਦੇ ਬੂਹੇ ਤੇ ਬੈਠੀ ਰਹਿ ਜਾ। ਗੱਲ ਸੁਣ ਮੇਰੀ, ਓਏ ਇਹ ਬਦਦੁਆ ਨਹੀਂ ਕਰਿੰਦੀ। ਹਲਾ ਅੱਬਾ ਇੱਕ ਮਿੰਟ ਬਿਨ ਬਿਰਾ ਨਾ ਗਲਤ ਕਰਨ ਦੇ ਕਰ, ਜਿਹੜੀ ਤੋਂ ਮੈਨੂੰ ਅੰਗੂਠੀ ਨਾ ਹੀ ਲਿਆ ਦਿੱਤੀ। ਹਾਂ ਉਹ ਮੈਂ ਉਹਨੂੰ ਪਵਾ ਕੇ ਆ ਗਈ ਆ, ਅੰਗੂਠੀ ਪਵਾ ਆ ਤੇ ਛੋਏ ਰੈਡੀ ਸੋਹਣੀ ਹੁੰਦੀ, ਨੀਲੀਆਂ ਨੀਲੀਆਂ ਅੱਖੀਆਂ ਬਾਜੀ ਵਾਲੀਆਂ ਨਹੀਂ ਥਮਦੀ ਹੁੰਦੀ ਛੋਏ ਰੇ। ਬਾਜੀ ਵਾਲੀਆਂ ਦੀ ਬਾਜੀ ਵਾਲੀ ਔਰ ਚਿੱਟੀ ਸਫੈਦ, ਉਹ ਰੈਡੀ ਸੋਹਣੀ ਸਫੈਦ ਚਿੱਟੀ। ਉਹ ਮੈਂ ਤਾਂ ਦਿਮਾਗ ਨੂੰ ਵੇਖ ਕੇ ਸਦਕੇ ਹੁੰਦਾ ਰਹਿੰਦਾ ਤੇ ਉਹਦੀ ਦੀ ਕਿਹੜੀ ਸੋਹਣੀ ਹੋਸੀ। ਅੱਬਾ ਇਹ ਤਮ ਤਾਂ ਥਾਰੋ, ਮੈਂ ਚਲਾਉਂਗਾ ਪੱਠਾ ਤੇ ਲੀਡ ਦੀ ਤਾਰ ਥੋੜੀ ਏ, ਤੂੰ ਮੇਰੀ ਤਾਰ ਵੀ ਦੋ ਅੰਦਲੀ ਬੋਰਡ ਹੀ ਥੱਤ ਤੇ ਇਦੋਂ ਮੈਂ ਦੋ ਅੰਦਲੀ ਤੇਰੀਆਂ ਤੇ ਤਾਰ ਵਾਲੇ ਨਾ ਪੱਠਾ ਚਾਲ ਜਾਸੀ। ਅੱਜ ਤੋਂ ਬਾਅਦ ਘਰ ਦਾ ਸਾਰਾ ਕੰਮ ਤੋਂ ਐ ਕਰਨਾ। ਕਿਉਂ ਜੀਆ? ਅੱਜ ਤੋਂ ਬਾਅਦ ਮੈਂ ਜਿਹੜਾ ਨਾ ਮਾਈਆਂ ਚ ਬਹਿ ਗਈਆਂ। ਤੀ ਬਹਿ ਦਿਆ ਮੰਗਣੀ ਕਰਕੇ ਆਇਆ ਉਹਦੀ ਮੰਗਣੀ ਇਹਦੀ ਕਰਕੇ ਆ ਗਿਆ ਹੈ ਇਹਦੀ ਮੰਜਣੀ ਜੀਆ। ਅੱਬਾ ਇਸ ਥੂਮ ਦੇ ਡੱਡੇ ਨੂੰ ਤਾਂ ਸਾਥ ਦੇ ਛੱਡਿਆ, ਤੈਨੂੰ ਕੋਈ ਨਹੀਂ ਦਿੰਦਾ, ਹੁਣ ਤਾਂ ਦੇ ਛੱਡੇ ਨਹੀਂ ਇਹਦਾ ਆਕੇ ਨਾ ਤਾਂ ਬਾਤ ਰਿਸ਼ਤਾ ਤੜਵਾ ਛੱਡ। ਉਹ ਚੁੱਪ ਤਾਂ ਰੋ ਨਾ, ਉਹਨੂੰ ਸੀ ਮੈਂ ਠੀਕ ਗਿਆ, ਇਹ ਤਾਂ ਮੈਨੂੰ ਦੱਸ ਉਹਨੂੰ ਇਸ ਗੱਲੋਂ ਠੀਕ ਗਿਆ ਕਿ ਸੋਣਾ ਸੁਨੱਖਾ ਤੂੰ ਗੋਂਗਲੂ ਨੂੰ ਦੋਂਦਲੂ ਸਦੇਨਾ। ਦੋਂਦਲੂ? ਹਾਂ ਓਏ ਅੱਬਾ ਦੋਂਦਲੂ ਨੂੰ ਮੈਂ ਦੋਂਦਲੂ ਹੀ ਸਦਣਾ। ਓਏ ਗੋਂਗਲੂ ਹੁੰਦਾ ਹੈ ਗੋਂਗਲੂ। ਅੱਛਾ ਹਾਂ ਜਿਵੇਂ ਤੂੰ ਹੈ। ਨਹੀਂ ਉਹਨਾਂ ਨੂੰ ਡਿੱਠਾ ਹੈ, ਡਿੱਠਾ ਹੈ ਉਹਨਾਂ ਅੱਗੇ ਆਲੀਆ ਡਿੱਠੋ ਹੈ ਕੋਈ ਨਹੀਂ। ਆਲੀਆ ਦੀ ਧੀ ਹੈ ਜਿਹੜੀ ਸਿੱਧੀ ਦੋਰੀ ਸਾਰੀ ਜਈ ਹੈ ਜੀਆ। ਅੱਬਾ ਉਹਨਾਂ ਤੇ ਤਾਂ ਦੋ ਸਾਥ ਨਾ, ਇੱਥੋਂ ਮਲੰਦੀ ਦੀ ਭੈਣ ਵੀ ਬੈਠੀ ਆ। ਅੱਬਾ ਪਹਿਲਾਂ ਮੇਰਾ ਹੋਣ ਦੇ ਵਿਆਹ ਦੇਖ ਜਾਇਆ ਕਰ। ਮਲੰਗੀ ਦੀ ਭੈਣ ਦਾ ਤਾਂ ਨਾਂ ਨਾ ਲੈ। ਚੁੱਪ ਕਰੇ ਨਾ ਅੱਬਾ, ਨਾ ਤੇਂਜ ਵਲੇਟੀ ਬੈਠਾ ਵੀ ਉਸ ਦਾ ਆਪਣਾ ਤੋਈ ਪੋਥੀ ਛੋਥੀ ਨਿਚਲੀ ਹੋਈ ਆ। ਹੈ ਰੋਲਾ ਥੀ ਆ ਭਲਾ ਦੱਸ ਤੂੰ। ਤੂੰ ਵੇਖ ਗੱਲਾਂ ਵੇਖ ਕਰੇਂ ਕੀ ਹੈ ਕੀ ਉਹਦੀ ਕਹ ਹਾਲਾਤ ਆਈ ਦੂ ਕਾਲੀ ਬਲੋ ਤੇ ਪੈਰ ਤੂੰ ਲੰਗਾਂਦੀ ਏ ਐ ਨਿਕਲੀ ਆਈ। ਅੱਛਾ ਤੇ ਮੈਂ ਕਹਿ ਮੈਂ ਇੱਕਰ ਐ ਕਿ ਤੋ ਮੈਂ ਕਹ ਬਲਾਂ ਆ ਗਈ ਏ। ਹਾਂ ਏਡੀ ਕੋੜੀ ਤੇ ਦੂ ਕਾਲੀ। ਅੱਛਾ ਜੀਆ ਤੇ ਪੈਰ ਤੂੰ ਲੰਗੜੀ ਬਾ ਤੇ ਇਹ ਕਿਹੜਾ ਚਿੱਟਾ ਲੈ ਕੇ ਦੇ ਛੋੜੇ ਸੇ ਨੂੰ ਤੇ ਉਂਝ ਵੀ ਲੰਗੜੀ ਪੂਰਾ ਮੂੰਹ ਕਰੇ ਤੇਰਾ ਮੂੰਹ ਮੋੜ ਕੇੜਾ ਸੋਹਣਾ ਆਈ ਜੜ ਤੈਨੂੰ ਸਾਈਡੀ ਸੋਹਣੀ ਲੈ ਕੇ ਲੰਗੜੀ ਐ ਫਾਇਰ ਚ ਪੈਰ ਚ ਲੰਗੜੀ ਮੈਂ ਮੋੜ ਉਹਦੇ ਧੀ ਲੈ ਕੇ ਆ ਗਿਆ। ਚਲੋ ਲੰਗੜੀ ਦੀ ਤਾਂ ਥੈਰਾ ਤੱਲੂ ਚਾਈ ਵੱਥੇ ਆ ਆ ਜਿਹੜੀ ਤਾਲੀ ਵਾਲੀ ਦਾਲ ਪਿਆ ਤੇ ਨਾ ਵੀ ਥੋੜੀ ਬੜੀ ਬਹੁ ਦੂ ਕਾਲੀ ਮੈਂ ਮੇਰੇ ਕੋਲ ਮੇਰੇ ਪੁੱਤ ਮੈਨੂੰ ਦੱਸ ਮੇਰੀ ਸੋਹਣੀ ਸਵਾਣੀ ਤੇਰੀ ਸਵਾਣੀ ਐ ਕੈਰੀਆਂ ਦੀ ਅੱਖੀਆਂ ਓਏ ਹੋ ਲਿਓ ਤੇ ਰੰਗ ਉਹਦਾ ਹੋ ਜੇ ਸਾਰੇ ਤੁਸਾਂ ਪਿੱਛਾ ਦਫਾ ਹੋ ਖਲੋ ਤਾਂ ਸਹੀ ਮਲੰਗੀ ਦੀ ਭੈਣ ਇਸ ਵੀ ਐ ਕਰਨਾ ਸਮਝਦਾਰ ਮੈਂ ਜਿਹੜਾ ਸਮਝਦਾਰ ਹਲਾ ਹੁਣ ਅੱਬਾ ਮੈਂ ਜਿਹੜਾ ਨਾ ਮੈਂ ਆਪਣੇ ਪਿਓ ਦੀ ਸਾਰੀ ਜ਼ਿੰਦਗੀ ਖਿਦਮਤ ਕਰਿਆ ਸੀ ਜਿਹੜਾ ਤੂੰ ਮੇਰੇ ਨਾਲ ਕੀਤਾ ਮੈਨੂੰ ਪਤਾ ਤੈਨੂੰ ਮੇਰੇ ਨਾਲ ਬਹੁਤ ਪਿਆਰ ਨਿੱਕੇ ਪੁੱਤ ਕੋ ਬਹੁਤ ਪਿਆਰ ਮੇਰਾ ਦੱਸ ਹੁਣ ਬਸ ਕਰ ਹੁਣ ਪਿਆਰ ਹੁਣ ਹੋ ਗਈ ਜੂ ਗਈ ਇਹ ਮੰਗਣੀ ਤੇ ਹੁਣ ਜਲਦੀ ਜਲਦੀ ਸ਼ਾਦੀ ਕਦੋਂ ਕਰਨੀ ਹੈ ਸ਼ਾਦੀ ਹੁਣ ਇੰਨਾ ਮੈਂ ਪੰਜ ਛੀਆਂ ਦੇ ਬਾਰਾ ਮੈਂ ਤਾਂ ਸੋਚਦਾ ਪਿਆ ਆ ਜਿਹੜੇ ਪੈਸੇ ਨਹੀਂ ਢਿਮਣੇ ਸਾਨੂੰ ਅੱਗੋਂ ਹਾਂ ਹਾਂ ਉਸੇ ਤੇ ਠੋ ਠੋ ਕਰ ਲਵੀ ਆ ਘਰ ਦੇ ਵਿੱਚ ਸਲਮਾ ਕੱਲੀ ਰਾਂਦੀ ਹੈ ਉਹਦੇ ਨਾਲ ਚੰਗਾ ਛੋਏ ਰਾਜ ਅਸੀਂ ਦੋਵੇਂ ਰਲ ਕੇ ਰਸ ਇਹ ਭੈਣ ਦੇ ਪਰਮੱਤੀ ਪਤਾ ਮੈਂ ਜਿਹੜਾ ਤੁਸੀਂ ਮੇਰੇ ਪਰਮੱਤੀ ਪਰ ਨਾਲ ਐਸਾ ਤੁਸੀਂ ਆਪਣੀ ਮੇਰਾ ਪੁੱਤ ਸ਼ਾਦੀਆਂ ਕਰੋ ਮੈਂ ਹੁਣ ਤੇਰੇ ਵਾਸਤੇ ਜੋ ਮੰਗਿਆ ਆ ਤੇ ਤੇਰੀ ਸ਼ਾਦੀ ਮੈਂ ਉਹਨੇ ਕਰ ਛੋੜਨੀ ਤੇ ਆ ਦੀਵਾਰਾਂ ਤੇ ਤੱਲੂ ਦੀ ਵੀ ਕਰ ਆ ਭੈਣ ਵੀ ਟਾਈਮ ਪਰ ਮਗਰੂ ਲਾ ਉਧਰ ਮੈਂ ਬਰਾ ਰਈਆ ਵਾ ਇਹਨਾਂ ਤਾਂ ਪਤਾ ਕੋਈ ਖਾਂਦੀ ਬੈਠੀ ਆ ਪਾਣੀ ਇੰਜ ਰੱਖਿਓ ਇਹਨੇ ਜਿਵੇਂ ਅੱਗ ਗੁੰਦੀ ਮੈਂ ਬਰਾ ਫਲਈਆ ਵਾ ਇਹ ਆਏ ਨਾ ਬਸ ਸਿਰ ਪਰ ਨਹੀਂ ਮਣ ਜੋਗੇ ਆਏ ਨੇ ਮੇਰੀ ਵਜ੍ਹਾ ਤੋਂ ਰਿਸ਼ਤ ਹੋਏ ਤੇ ਮੇਰੀ ਅੱਜ ਕੱਲ ਇੱਜ਼ਤ ਕਰ ਪੁੱਪਾ ਜਬ ਦੇ ਕਰ ਲਾ ਮੈਨੂੰ ਗਰਮੀ ਲੱਗਦੀ ਪਈ ਏ ਆਂਦੀ ਪਈ ਆ ਸਬਰਤ ਕਰ ਕੀ ਸਬਰ ਕਰ ਮੈਂ ਜਾਂਦੀ ਪਿਓ ਮੋੜ ਅੱਛਾ ਚੱਲ ਹਲੋ ਮੈਂ ਨਾ ਤੇ ਤੂੰ ਤਾਂ ਠਹਿਰੀ ਮੇਰੀ ਟੁਰੀ ਹੋਈ ਆਂ ਹੈ ਤਾਂ ਉਹ ਨਹੀਂ ਜੀ ਤੇ ਮੇਰੀ ਭਤਰੀ ਦਾ ਰਿਸ਼ਤਾ ਹੋਇਆ ਉਹ ਮੇਰੀ ਦਾਲ ਸੁਣੇ ਨਾ ਇਹ ਉੱਥੇ ਤਾਂ ਤੂੰ ਠਹਿਰੀ ਮੇਰੀ ਆਂਦੀ ਪਈ ਆ ਤੂੰ ਮਲੰਦੀ ਦੀ ਭੈਣ ਨੂੰ ਹਾਂ ਮੂੰਹ ਥੁਲਾ ਉਹ ਤੇਰਾ ਤਾਂ ਰੰਗ ਚਿੱਟਾ ਦੋਰਾ ਹੈ ਲੱਤ ਵੀ ਤੇਰੀ ਸਹੀ ਹੈ ਨਹੀਂ ਮੈਂ ਲੰਗੜੀ ਆ ਤੂੰ ਤਾਂ ਹੀ ਲੰਗੜੀ ਛੰਡੜੀ ਨੂੰ ਇਹ ਡਰਾਮਾ ਛੱਡ ਮੈਨੂੰ ਸੱਚੀ ਸੱਚੀ ਦਾਲ ਦੱਸ ਭਲਾ ਰੋਲਾ ਥੀ ਹੈ ਕੋਈ ਰੋਲਾ ਹੀ ਕੋਈ ਨਹੀਂ ਮੈਂ ਤੈਨੂੰ ਪਿਆਨਾ ਵੀ ਸੱਚੀ ਸੱਚੀ ਦਾਲ ਦੱਸ ਤੀ ਦਾਲ ਮੇਰੇ ਨਾਲ ਵਾਅਦਾ ਕਰ ਅਗਰ ਤੂੰ ਮੇਰੀ ਵਰਜਾਈ ਨਾ ਦੱਸੇ ਸੇ ਉਹ ਮੈਂ ਤੇ ਸੇ ਨੂੰ ਹੀ ਨਹੀਂ ਦੱਸੇਂਦਾ ਤੂੰ ਮੈਨੂੰ ਦਾਲ ਦੱਸ
ਪਤਾ ਕੀ ਗੱਲ ਹੈ ਮੇਰੀ ਮਜਬੂਰੀ ਆਈ ਉਹ ਤੇਰੀ ਸ਼ਾਇਦ ਹੀ ਮਜਬੂਰੀ ਆ ਤੇ ਉਸ ਦਿਨ ਨਾ ਮੈਂ ਮੂੰਹ ਤੇ ਕਲਮਾ ਸਾਰੀ ਵਰਜਾਈ ਮੇਰੀ ਮਲਾਈ ਆਈ ਅੱਛਾ ਉਹ ਸਾਕੇ ਤੂੰ ਜਿਸ ਟਾਈਮ ਰਿਸ਼ਤੇ ਵਾਲੇ ਕੋਈ ਆਵਣ ਨਾ ਹਾਂ ਤੇ ਤੂੰ ਮੂੰਹ ਤੇ ਨਾ ਕਲਮਾ ਮਲਣੀ ਹੈ ਤੇ ਲੰਗੜੀ ਬਾਣ ਕੇ ਟੁਰਨਾ ਹੈ ਬਲੋਂ ਥੁਦੋ ਦਿਆ ਉਹ ਦਲ ਬਿਲਕੁਲ ਸੱਚੀ ਬਣੀ ਹੋਈ ਹੈ ਉਹ ਆਂਦੀ ਹੈ ਕਿ ਮੇਰੀ ਧੀ ਦਾ ਰਿਸ਼ਤਾ ਹੋਵੇ ਤੇਰਾ ਰਿਸ਼ਤਾ ਕਿਤੇ ਵੀ ਨਾ ਹੋਵੇ ਬੇਈਮਾਨ ਵਰਜਾਈ ਬਣ ਗਈ ਨਾ ਹਾਂ ਮੈਂ ਇਸ ਵਜ੍ਹਾ ਤੋਂ ਤੇ ਅੱਲਾ ਦਾ ਨਾਮ ਮੰਨਿਆ ਹੈ ਮੇਰੀ ਵਰਜਾਈ ਨਾ ਪਤਾ ਲੱਗੇ ਮੇਰੀ ਗੱਲ ਦਾ ਠੀਕ ਤੇ ਨਹੀਂ ਪਤਾ ਲੱਗਦਾ ਪਤਾ ਕੀ ਹੈ ਮੈਨੂੰ ਵੜ ਛੋੜਨਾ ਹੈ ਉਸ ਮੈਨੂੰ ਆ ਕੇ ਮੈਂ ਤੈਨੂੰ ਮਾਰ ਗਤੇ ਸਾਂ ਤੇ ਮੈਨੂੰ ਆਪਣੀ ਜ਼ਿੰਦਗੀ ਮੂੰਹ ਪਿਆਰੀ ਚੱਲ ਠੀਕ ਤੇ ਜਾ ਠੀਕ ਜਾ ਅਸਤਗਫਾਰ ਮੇਰੀ ਤੌਬਾ ਸੋਹਣੇ ਅੱਲਾ ਮਾਫ ਕਰੀ ਬੰਦੇ ਇਹਨਾਂ ਰਿਸ਼ਤਿਆਂ ਤੋਂ ਨਹੀਂ ਵਲੈਂਦੇ ਪਏ ਹੈ ਤੂੰ ਵਰਜਾਈ ਮਾਂ ਬਾਣ ਉਸ ਦੀ ਤੂੰ ਤਾਂ ਅੱਲਾ ਦੇ ਬੰਦੇ ਉਹ ਕੰਮ ਕੀਤਾ ਜਿਹੜਾ ਤਦੀ ਨਹੀਂ ਹੋਣ ਵਾਲਾ ਚੱਲ ਚੱਲੂ ਹੁਣ ਦਾਰ ਅੰਮੀ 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 ਕਿਦੇ ਹੈ ਨੀ ਕੇ ਹੋਇਆ ਇਨੀ ਸ਼ਾਲਾ ਕੱਖ ਨਾ ਰਵੀ ਤਰ ਓਏ ਅੰਮੀ ਤੈਨੂੰ ਇਹ ਗੱਲ ਦੱਸਾਂ ਕੇ ਹੋ ਗਿਆ ਹੈ ਅੰਮੀ ਮੈਂ ਤੇ ਪਪੋ ਸੀ ਬਾਹਰ ਹੋਵਣ ਗਈਆਂ ਹੈ ਹਾਂ ਤੇ ਮੈਂ ਮੈਨੂੰ ਉਸ ਆਖਿਆ ਤੂੰ ਵਗ ਜਾ ਤੈਨੂੰ ਗਰਮੀ ਲੱਗਦੀ ਪਈ ਸੀ ਮੈਂ ਆਖਿਆ ਠੀਕ ਹੈ ਮੈਂ ਵਗ ਜਾਨੀ ਆ ਜੇ ਮੈਂ ਪਿੱਛਾ ਮੋੜ ਕੇ ਆਈ ਹੁਣ ਮੈਨੂੰ ਤੁਹਾਡਾ ਖਿਆਲ ਆ ਗਿਆ ਮੈਂ ਕਿ ਤੁਸੀਂ ਲੜਨਾ ਵੀ ਉਹਨੂੰ ਕੱਲੀ ਕਿਉਂ ਛੱਡ ਕੇ ਆਈ ਹੈ ਤੇ ਮੈਂ ਜੇ ਸਰ ਪਿੱਛਾ ਮੋੜ ਕੇ ਗਈ ਅਲੀ ਖਾਨ ਦਾ ਭਰਾ ਨਹੀਂ ਅਲੀ ਖਾਨ ਹਾ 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 ਤੱਲੂ ਉਸ ਨਾਲ ਗੱਲਾਂ ਪੀ ਕਰੇ ਕਿਦੇ ਉਹ ਕਮਾਨ ਦੇ ਨੁੱਕਰ ਦੇ ਕੋਲ ਉਸ ਮੈਨੂੰ ਗਾਲ ਛੋੜਿਆ ਮੈਂ ਕਿ ਮਚਾ ਕੇ ਅੰਮੀ ਨੂੰ ਦੱਸਾਂ ਆਵਾ ਨਹੀਂ ਗਈ ਠਹਿਰ ਇੱਕ ਮਿੰਟ ਇਹ ਮੈਨੂੰ ਦੱਸੋ ਇੱਦਾਂ ਆਵੇਂ ਨਾ ਇੱਦਾਂ ਆਵੇਂ ਨਾ ਇਹ ਉਹਨਾਂ ਨੂੰ ਕਿਹਦਾ ਸੈਂਦੀ ਖਲੋਤੀਆਂ ਹੈ ਇਹ ਉਹਨਾਂ ਨੂੰ ਕਿਹਦਾ ਸੈਂਦੀ ਖਲੋਤੀਆਂ ਇਹ ਤੱਲੂ ਨਾਲ ਕਈ ਤੇਰੇ ਮੁਲਾਕਾਤਾਂ ਆਉਂਦੀਆਂ ਪਈਆਂ ਕਿ ਉਹਦਾ ਤੂੰ ਮੇਰਾ ਰਿਸ਼ਤਾ ਦੀਦਾ ਬਣਾਉਣਾ ਚਾਹਨੀ ਵਰਜਾਈ ਉਹ ਚਾਹਨਾ ਕੰਗੂ ਆਇਆ ਕਿਦੇ ਅਚਾਨਕ ਆਇਆ ਓਏ ਇਹਨੂੰ ਛੋੜ ਦੇ ਇਹਨੂੰ ਛੋੜ ਦੇ ਓ ਛੋੜ ਵੇਖ ਤੱਲੂ ਮੈਂ ਤੇਰੇ ਮੂੰਹ ਤੋਂ ਚਾਟ ਮਾਰਨੀ ਓਏ ਅੰਮੀ ਅੱਬੂ ਜੀ ਚੁੱਪ ਤੱਲੂ ਨੂੰ ਲਾ ਕੇ ਕਮਾਨ ਤੂੰ ਵਰਜਾਈ ਹੈ ਇਹਦੀ ਕੀ ਉਹ ਤਾਂ ਤੂੰ ਬੇਈਮਾਨ ਨਹੀਂ ਹੈ ਭਾਈ ਕੀ ਚੁੱਪ ਤੂੰ ਇਹਦਾ ਮੁਖਾਲਾ ਕੀਤਾ ਤੂੰ ਲਗੜਿਆ ਬਣਾਇਆ ਤੂੰ ਮੇਰੀ ਭੈਣ ਦਾ ਤੂੰ ਵਰਜਾਈ ਨੂੰ ਤੂੰ ਡੈਣ ਤੂੰ ਮਾਂ ਨਹੀਂ ਬਣੀ ਅੱਬੂ ਜੀ ਕੀ ਹੋ ਗਿਆ ਅੰਮੀ ਤੇ ਨਾਲ ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਹੋ ਭਾਈ ਹੋ ਕਿਵੇਂ ਤੂੰ ਮੈਨੂੰ ਸਮਝਾਈ ਸੇ ਹਾਂ ਚੱਲ ਅੰਦਰ ਚੱਲ ਅੰਦਰ ਹੋ ਗਿਆ ਚੱਲ ਅੰਦਰ ਤਾਂ ਪਿਆ ਚਾਹੀਨਾ ਹੈ ਹੁਣ ਬੈਣ ਦਾ ਪਿੱਛੇ ਦੀ ਨੂੰ ਮਰੇ ਸੇ ਤੂੰ ਜਿਹੜੀ ਬੇਈਮਾਨਣੀ ਆਉ ਨਾ ਮੈਂ ਤਾਂ ਠੱਡਿਓ ਵੇਖ ਲਿਆ ਤੂੰ ਵੱਡੀ ਬੇਈਮਾਨਣੀ ਤੂੰ ਵਰਜਾਈ ਨੂੰ ਮਣੀ ਤੂੰ ਮਾਂ ਹੋਈ ਦੀ ਨੂੰ ਮਣੀ ਇਹ ਤੂੰ ਕੀਤੀਆਂ ਵਿਰਾਨ ਸਾਰੀਆਂ ਗੱਲਾਂ ਨਹੀਂ ਵਰਜਾਈ ਅੱਲਾ ਦੀ ਕਸਮ ਮੈਂ ਕੋਈ ਗੱਲ ਹੀ ਨਹੀਂ ਕੀਤੀ ਭਾਈ ਨੂੰ ਮੈਂ ਤਾਂ ਕੋਈ ਨਹੀਂ ਦੱਸਿਆ ਚੁੱਪ ਕਰ ਉਹ ਬੇਈਮਾਨ ਵਰਜਾਈ ਉਹ ਬੇਈਮਾਨ ਵਰਜਾਈ ਤੂੰ ਵਰਜਾਈ ਬਣੀ ਉਹ ਜੇ ਅਗਰ ਹੁਣ ਤੇਰੀ ਧੀ ਦਾ ਰਿਸ਼ਤਾ ਤੂੰ ਇਨਕਾਰ ਕਰ ਦੇਵੇਂ ਤੋ ਤੋ ਇਹਦਾ ਇਨਕਾਰ ਕਰਾਇਆ ਹੈ ਤੂੰ ਇਨਸਾਨ ਉਹ ਤੂੰ ਤਾਂ ਇੱਕ ਡੈਣ ਹੈ ਡੈਣ ਸਮਝ ਆਈ ਮੈਂ ਕਿਹੜਾ ਬੜਾ ਕੀਤਾ ਜੋ ਕਿ ਦੱਸਿਆ ਭਾਈ ਆ ਵੇਖੋ ਮੈਂ ਤੁਹਾਡੇ ਪੈਰ ਨੂੰ ਪੈਣੀ ਆ ਵਰਜਾਈ ਨੂੰ ਕੁਝ ਨਾ ਕੋ ਵਰਜਾਈ ਦਾ ਕੋਈ ਕਸੂਰ ਨਹੀਂ ਮੇਰਾ ਕਸੂਰ ਹੈ ਮੇਰਾ ਕਸੂਰ ਹੈ ਤਾਂ ਮੇਰਾ ਕਸੂਰ ਹੈ ਵਰਜਾਈ ਦਾ ਕੋਈ ਕਸੂਰ ਹੀ ਨਹੀਂ ਉਸ ਦਿਨ ਦੀ ਸਮਝ ਆਈ ਗਈ ਹਰ ਮਾਂ ਸੁਚੇਂਦੀ ਕਿ ਮੇਰੀ ਧੀ ਦਾ ਅੱਛਾ ਰਿਸ਼ਤਾ ਹੋ ਜਾਵੇ ਇਹ ਤਾਂ ਫਿਰ ਮੈਨੂੰ ਮਾਫ ਕਰ ਜੇ ਮੈਂ ਜੋ ਕੀਤਾ ਇੱਕ ਲਾਲਚ ਚਾ ਕੇ ਆਪਣੀ ਧੀ ਦੇ ਪਿੱਛੇ ਇਤਨਾ ਕੀਤਾ ਇਹ ਸੱਚੇ ਕਿ ਇਹ ਵੀ ਇਸ ਦੀ ਸ਼ਾਦੀ ਵੀ ਮੇਰਾ ਹੱਕ ਆਈ ਪਰ ਮੈਂ ਬੇਈਮਾਨ ਨਹੀਂ ਹਾਂ ਮੈਂ ਤਾਂ ਸਿਰਫ ਇਹ ਸੋਚਿਆ ਕਿ ਮੇਰੀ ਧੀ ਦਾ ਚੰਗਾ ਘਰ ਬਣ ਜਾਸੀ ਹੁਣ ਤਾਂ ਬੇਈਮਾਨ ਵਰਜਾਈ ਬਣ ਹੀ ਗਈ ਹੈ ਤੂੰ ਅਗਰ ਹੁਣ ਇਹਦਾ ਰਿਸ਼ਤੇ ਦਾ ਇਨਕਾਰ ਹੋ ਜਾਵੇ ਤੇ ਮੋੜ ਕੀ ਕਰਦੇ ਨਹੀਂ ਇਹ ਨਾ ਆਖ ਮਲੰਗੀ ਇਹ ਨਾ ਆਖ ਤੇ ਵੇਖੋ ਮੇਰੀ ਧੀ ਨੇ ਬੜੇ ਸਗਨ ਕਰਕੇ ਗਏ ਉਹ ਵੀ ਤਾਂ ਮੇਰੀ ਭੈਣ ਹੈ ਭਾਈ ਉਹਦਾ ਮਾਂ ਹੀ ਬੋਇਆ ਪਿਓ ਹੀ ਬੋਇਆ ਉਹਦਾ ਕੋਈ ਆਏ ਮੈਂ ਤੁਸੀਂ ਵਾਦਾ ਤੂੰ ਦੱਸ ਭਾਈ ਤੁਸੀਂ ਵਰਜਾਈ ਨੂੰ ਮਾਫ ਕਰ ਦੇਵੋ ਹਰ ਮਾਂ ਸੁਚੇਂਦੀ ਕਿ ਮੇਰੀ ਧੀ ਦਾ ਅੱਛਾ ਰਿਸ਼ਤਾ ਹੋਵੇ ਵਰਜਾਈ ਦਾ ਕੋਈ ਕਸੂਰ ਨਹੀਂ ਭਾਈ ਅਗਰ ਮੇਰੀ ਮਾਂ ਜ਼ਿੰਦਾ ਹੁੰਦੀ ਮੇਰੀ ਮਾਂ ਹੀ ਉਹ ਸੋਚਿਆ ਮਾਨੋ ਮੈਂ ਤੇਰੀ ਵੀ ਗੁਨੇਗਾਰ ਤੂੰ ਤੇਰੇ ਨਾਲ ਮੈਂ ਜਿਹੜੀ ਜ਼ਿਆਦਤੀ ਕੀਤੀ ਨੇ ਹਮੇਸ਼ਾ ਤੋਂ ਚੁੱਪ ਰੱਖੀ ਹੈ ਚੰਗੀਆਂ ਧੀਆਂ ਦੀ ਹੀ ਆ ਗੱਲ ਆਉਂਦੀ ਹੈ ਔਰ ਵਾਕਈ ਮਲੰਗੀ ਸਹੀ ਆਖਿਆ ਮੈਂ ਬੇਮਾਨ ਵਰਜਾਈ ਆਮੂ ਮੈਂ ਹੀ ਨਹੀਂ ਆਪਣੀ ਗੱਲ ਤੇ ਰਹੀ ਤੂੰ ਮੈਨੂੰ ਮਾਫ਼ ਕਰ ਜਾ अस्सलाम वालेकुम गाइस मैं हूं आलिया मलिक और इस वक्त आप देख रहे हैं आलिया मलिक ओरिजिनल
और आलिया मलिक टीवी उनकी टीम आपके सामने। उम्मीद करती हूँ आप हमने जितनी भी वीडियो बनाई है आपको अच्छी लगती होंगी, क्योंकि सब दोस्तों ने कहा है कि जब से आए हैं जीवन जी बहुत मज़ा आ रहा है हमें, तो हमें भी अच्छा लगता है कि जब आप मेरी टीम के बारे में कमेंट्स करते हैं। थैंक यू सो मच। सबसे पहले तो मैं आप दोस्तों को ये बताना चाहती हूँ कि आप लोग बहुत से दोस्तों ने कहा है कि कमेंट्स करके कि मान जी को वापस लाएं। देखो जी, मान जी अपने चैनल जो दो उनके हैं वो चला रहे हैं, और दुआ करें आप सब उनके लिए कि अल्लाह उसको उसकी मदद करे और अल्लाह पाक उसको कामयाबी दे। हमारी भी दुआएं उनके साथ हैं। मान जी और मैं ना कभी अलग थे, ना अलग हैं, ना कभी अलग रहेंगे। इंशाल्लाह हमारे साथ हैं वो, लेकिन ये हमने दो टीमें बना ली हैं। अब ये टीम मैं चला रही हूँ, वो टीम जो नई टीम आई है उनको मान जी चला रहे हैं। इंशाल्लाह अल्लाह पाक उनको भी कामयाबी देगा, और जल्द आपको वो भी हमारे साथ ही नज़र आएंगे, क्योंकि हम सब मिल के काम कर रहे हैं। बहुत शुक्रिया जी, आज आपने ड्रामा देखा है हमारा बेईमान भाभी। देखो, जब दुनिया से कोई रिश्ता ऐसा चला जाता है जैसे कि सास का या ससुर का, तो बड़ी भाभी घर में रह जाती है, उसका हक बनता है सबसे पहले वो रिश्ता अपनी नंद के लिए ढूंढे, क्योंकि वो भी तो माँ वाला हक रखती है ना, बड़ी भाभी जो है। तो बेटी का कैसे सोच सकती है, ये जो होता है ना एक लालच, या ये एक जेन में जो बेईमानी आ जाती है ये इंसान को कहीं से कहीं पहुंचा देती है। और झूठ जो है ना कभी झूठ नहीं रहता, वो आखिर एक दिन खुल के रहता है। जैसे कि आपने देखा है कि उसके आर्जी मैंने भले वो कालिक लगाई थी, लेकिन तल्लू को असलियत का तो पता चल गया था ना। और इस तरह फिर आपके जो कीमती रिश्ते हैं, जैसे कि मैंने बेटी का रिश्ता किया हुआ है, वो भी इस झूठ की वजह से टूट सकते हैं। अल्लाह ना करे कि जब बेटी का कोई जवाब आता है ना ससुराल से कि हमने वो नहीं लेनी, तो वो दर्द बहुत ज़्यादा होता है, वो बर्दाश्त भी नहीं होता, अटैक भी हो सकते हैं, कुछ भी हो सकता है। कोशिश किया करें कि किसी की बेटी को दर्द ना दो कभी, क्योंकि कभी आपको भी सहना ना पड़े। बहुत शुक्रिया जी, थैंक यू सो मच। दुआओं के साथ याद रखिएगा, अगर कोई गलती गुस्ताखी हो जाती तो उसके लिए माफ़ी चाहती हूँ। और एक बार फिर कह रही हूँ जी, मान जी अपने चैनलों पे काम कर रहे हैं, आप सब उनके लिए दुआ करें और उनको अपने सपोर्ट करनी उनके चैनलों के लिए, कि जिस तरह आप मुझे करते हैं उसी तरह उनको भी करें और हमें दुआ दें। बल्कि ऑल द बेस्ट कहें कि यार हम इतनी मेहनत करते हैं, आपका भी तो हक बनता है हमारे लिए दुआ करने के लिए। बहुत शुक्रिया, थैंक यू सो मच। हमारे एक्टर इस वक्त हमारे साथ मौजूद है, जीवन तालिब, तल्लू भाई, बुशरा, सलमा मलंगी जी, और क्या नाम है, महनूर अली खान, ये छोटा बच्चा आज हमारे साथ है, जैन अब्बास, और हमारे आज कैमरा मैन है जी ईसा साहब, क्योंकि साहिल जानी जो है गाड़ी ठीक करवाने गए हैं, तो कल से इंशाल्लाह साहिल जानी भी आ जाएंगे। बहुत शुक्रिया, थैंक यू सो मच। एक बार फिर कह रही हूँ, हमारे दो ही चैनल है, आलिया मलिक ओरिजिनल और आलिया मलिक टीवी, उनको लाइक करने के लिए, सब्सक्राइब करने के लिए बहुत शुक्रिया। पाकिस्तान जिंदाबाद।